ਸਤਿ ਸ਼੍ਰੀ ਅਕਾਲ, ਸਵਾਗਤ ਸਾਰਿਆਂ ਦਾ ਦੇਸ਼ ਵਿਦੇਸ਼ ਲਾਈਵ ਪ੍ਰੋਗਰਾਮ ਦੇ ਵਿੱਚ। ਮੈਂ ਤੁਹਾਡਾ ਆਪਣਾ ਦੋਸਤ ਅਮਨ ਹਾਜ਼ਰ ਹਾਂ ਜੀ, ਲੈ ਕੇ ਪ੍ਰੋਗਰਾਮ ਅੱਜ ਦੇ ਇੱਕ ਖਾਸ ਸ਼ੋਅ ਦੇ ਵਿੱਚ ਸਾਰਿਆਂ ਦਾ ਨਿੱਘਾ ਸਵਾਗਤ। ਤਾਂ ਕਿਉਂਕਿ ਅੱਜ ਜਿਹੜੇ ਦੇਸ਼ ਬਾਰੇ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹ ਪਹਿਲੀ ਚੁਆਇਸ ਬਣਦੀ ਹੈ ਸਾਡੇ ਪੰਜਾਬੀਆਂ ਦੀ। ਕਿਉਂਕਿ ਜਦੋਂ ਅਸੀਂ USA ਦੀ ਗੱਲ ਕਰਦੇ ਹਾਂ, ਅਮੈਰੀਕਾ ਦੀ ਗੱਲ ਕਰਦੇ ਹਾਂ, ਜਾਣਾ ਹਰ ਕੋਈ ਚਾਹੁੰਦਾ, ਸੁਪਨਾ ਹਰ ਕੋਈ ਦੇਖਦਾ, ਬਟ ਉਹਨੂੰ ਸਾਕਾਰ ਨਹੀਂ ਕਰ ਪਾਉਂਦਾ, ਬਿਕੋਜ਼ ਕਿ ਉਹਦੇ ਵਿੱਚ ਵਜ੍ਹਾ ਰਹਿ ਜਾਂਦੀ ਹੈ, ਸਹੀ ਕੰਸਲਟੈਂਟ ਤੱਕ ਪਹੁੰਚ ਨਹੀਂ ਹੋ ਪਾਉਂਦੀ, ਸਹੀ ਅਵੇਅਰਨੈਸ ਨਹੀਂ ਮਿਲ ਪਾਉਂਦੀ, ਸਹੀ ਇਨਫੋਰਮੇਸ਼ਨ ਨਹੀਂ ਮਿਲ ਪਾਉਂਦੀ। ਸੋ ਅੱਜ ਇੱਕ ਉਪਰਾਲਾ ਕੀਤਾ ਜੀ, ਜਿਹੜੇ ਇੱਕ ਕਾਲਜ ਦੇ ਰਿਪ੍ਰਜੈਂਟੇਟਿਵ ਇੰਡੀਆ ਮੈਨੇਜਰ ਨੂੰ ਸੱਦਾ ਦਿੱਤਾ ਗਿਆ USA ਤੋਂ, ਔਰ ਇਹ ਖਾਸ ਉਪਰਾਲਾ ਰਿਹਾ LSE ਲੈਂਗੁਏਜ ਸਕੂਲ ਆਫ ਇੰਗਲਿਸ਼ ਦਾ, ਜਿਹੜੇ ਕਿ ਅੱਜ ਹਾਜ਼ਰ ਨੇ ਸਾਡੇ ਨਾਲ ਇਸ ਸ਼ੋਅ ਦੇ ਵਿੱਚ। ਉਹ ਇੰਡੀਆ ਮੈਨੇਜਰ ਅਤੇ LSE ਤੋਂ ਆਏ ਗੈਸਟ, ਪਹਿਲੇ ਉਹਨਾਂ ਨਾਲ ਤੁਹਾਨੂੰ ਮਿਲਾ ਦਿੰਦੇ ਹਾਂ। ਲੈਂਗੁਏਜ ਸਕੂਲ ਆਫ ਇੰਗਲਿਸ਼ ਤੋਂ ਹਰ ਵਾਰ ਜਿਹੜਾ ਮੇਰੇ ਨਾਲ ਮੌਜੂਦ ਨੇ ਸੋਨੀਆ, ਅਤੇ ਸਪੋਕਨ ਕਮਿਊਨਿਟੀ ਕਾਲਜ USA ਤੋਂ ਮੇਰੇ ਨਾਲ ਮੌਜੂਦ ਨੇ ਇੰਡੀਆ ਮੈਨੇਜਰ ਪ੍ਰਿਯੰਕਾ ਜੀ, ਬਹੁਤ ਬਹੁਤ ਸਵਾਗਤ ਤੁਹਾਨੂੰ। ਥੈਂਕ ਯੂ ਸਰ, ਥੈਂਕ ਯੂ ਸੋਨੀਆ। ਖਾਸ ਹਰ ਵਾਰੀ ਗੱਲ ਕਦੀ ਕੈਨੇਡਾ ਦੀ, ਕਦੀ ਆਸਟ੍ਰੇਲੀਆ ਦੀ, ਕਦੀ ਨਿਊਜ਼ੀਲੈਂਡ ਦੀ, ਅੱਜ ਲੈਂਗੁਏਜ ਸਕੂਲ ਆਫ ਇੰਗਲਿਸ਼ ਇੱਕ ਨਵਾਂ ਉਪਰਾਲਾ USA ਨੂੰ ਲੈ ਕੇ, ਕੀ ਖਾਸ ਵਜ੍ਹਾ? ਸਰ ਬੇਸਿਕਲੀ ਜੋ ਦੇਖਣ 'ਚ ਆ ਰਿਹਾ, ਜੋ ਸਰਵੇ ਹੋ ਰਿਹਾ ਜਾਂ ਜੋ ਵਿਜ਼ਿਟਸ ਹੋ ਰਹੀਆਂ ਨੇ ਬੱਚਿਆਂ ਦੀ, ਦੇਖਣ 'ਚ ਆ ਰਿਹਾ ਬੱਚੇ ਬਹੁਤ ਜ਼ਿਆਦਾ ਵਿਲਿੰਗ ਨੇ US ਦੇ ਲਈ, ਬਟ ਕਿਤੇ ਨਾ ਕਿਤੇ ਉਹਨਾਂ ਦੇ ਦਿਮਾਗ ਦੇ ਵਿੱਚ ਕੁਛ ਇੱਦਾਂ ਦੇ ਡਾਊਟਸ ਨੇ ਜੋ ਸਾਨੂੰ ਲੱਗ ਰਿਹਾ ਕਿ ਬੱਚਿਆਂ ਨੂੰ ਇੱਕ ਵਾਰ ਉਹਨਾਂ ਦੇ ਰੂਬਰੂ ਹੋ ਕੇ, ਉਹਨਾਂ ਦੇ ਸਾਹਮਣੇ ਕੁਛ ਐਕਸਪਰਟਸ ਨੂੰ ਬਿਠਾ ਕੇ ਉਹਨਾਂ ਦੇ ਉਹ ਡਾਊਟਸ ਕਲੀਅਰ ਕੀਤੇ ਜਾਣ, ਤਾਂ ਹੀ ਕਰਕੇ ਅਸੀਂ ਇਹ ਜੋ ਉਪਰਾਲਾ ਕੀਤਾ ਅੱਜ, ਜੋ ਵੀ US ਤੋਂ ਆਪਣੇ ਰੀਪ੍ਰਜੈਂਟੇਟਿਵ ਨੂੰ ਤੁਹਾਡੇ ਸਾਹਮਣੇ ਅਸੀਂ ਰੂਬਰੂ ਕਰਵਾ ਰਹੇ ਹਾਂ, ਸੋ ਦੈਟ ਜੋ ਵੀ ਬੱਚਿਆਂ ਦੇ ਦਿਮਾਗ ਦੇ ਵਿੱਚ US ਨੂੰ ਲੈ ਕੇ ਸਪੈਸ਼ਲੀ ਜੋ ਡਾਊਟਸ ਨੇ ਉਹ ਕਲੀਅਰ ਹੋ ਸਕਣ। ਜਿਹੜੇ ਬੱਚੇ ਤੁਸੀਂ ਐਲੀਜੀਬਲ ਮੰਨਦੇ ਹੋ, ਜੇ ਬੱਚਿਆਂ ਨੂੰ USA ਜਾਣਾ ਚਾਹੀਦਾ ਜਾਂ USA ਵੀਜ਼ਾ ਮਿਲ ਸਕਦਾ, ਕਿਹੜੀ ਪ੍ਰੋਫਾਈਲ 'ਚ ਨੇ ਉਹ? ਸਰ ਦੇਖੋ, US ਇਸ ਟਾਈਮ 'ਤੇ ਜਿੱਦਾਂ ਜੋ ਬੱਚਿਆਂ ਤੋਂ ਰਿਵਿਊਜ਼ ਆ ਰਹੇ ਨੇ ਕਿ US ਬਹੁਤ ਜ਼ਿਆਦਾ ਟਫ ਹੈ, ਜਾਂ ਵੀਜ਼ਾ ਨਹੀਂ ਦੇ ਰਿਹਾ, ਜਾਂ ਫੀਸ ਨੂੰ ਲੈ ਕੇ, ਖਾਸ ਕਰਕੇ ਜੋ ਮੇਨ ਇਸ਼ੂ ਆ ਰਿਹਾ ਬੱਚੇ ਦੇ ਦਿਮਾਗ 'ਚ, ਉਹ ਆ ਰਿਹਾ ਇੰਟਰਵਿਊ ਨੂੰ ਲੈ ਕੇ। ਸੋ ਇੱਥੇ ਇਹੀ ਚੀਜ਼ ਕਲੀਅਰ ਕਰ ਰਹੇ ਹਾਂ ਕਿ ਜੋ ਬੱਚੇ ਚਾਹੇ ਉਹ ਕਿਸੇ ਵੀ ਸਟ੍ਰੀਮ ਨਾਲ ਬਿਲੋਂਗ ਕਰ ਰਹੇ ਨੇ, ਆਰਟਸ ਹੈ, ਮੈਡੀਕਲ ਹੈ, ਨੋਨ ਮੈਡੀਕਲ ਹੈ, ਕਮਰਸ ਹੈ, ਬੈਂਡਸ ਦੀ ਜੇ ਆਪਾਂ ਗੱਲ ਕਰੀਏ ਕਿ ਉਹਨਾਂ ਦੀ ਫਲੂਐਂਸੀ ਕਿੱਦਾਂ ਦੀ ਹੋਣੀ ਚਾਹੀਦੀ ਹੈ, ਉਹਨਾਂ ਦੀ ਫਲੂਐਂਸੀ ਅੱਛੀ ਹੋਣੀ ਚਾਹੀਦੀ ਹੈ, ਉਹਨਾਂ ਦੀ ਅੰਡਰਸਟੈਂਡਿੰਗ ਅੱਛੀ ਹੋਣੀ ਚਾਹੀਦੀ ਹੈ, ਸੋ ਦੈਟ ਉਹ ਸੁਣ ਕੇ ਉੱਥੇ ਸਰਵਾਈਵ ਕਰ ਪਾਉਣ ਅਤੇ ਉਹਨਾਂ ਨੂੰ ਰਿਸਪੋਂਡ ਕਰ ਪਾਉਣ। ਉਹਦੇ ਲਈ ਜੋ ਉਹਨਾਂ ਨੇ ਐਲੀਜੀਬਿਲਿਟੀ ਕ੍ਰਾਈਟੀਰੀਆ ਰੱਖਿਆ ਹੈ ਬੈਂਡਸ ਦਾ, ਆਇਲਸ ਦਾ, ਉਹ 5.5 ਨੋਟ ਲੈਸ ਦੈਨ 5 ਰੱਖਿਆ, ਚਾਹੇ ਉਹ ਅੰਡਰ ਗ੍ਰੈਜੂਏਟ ਪ੍ਰੋਗਰਾਮ ਹੈ, ਚਾਹੇ ਉਹ ਪੋਸਟ ਗ੍ਰੈਜੂਏਟ ਪ੍ਰੋਗਰਾਮ ਹੈ। ਅਤੇ ਪਰਸੈਂਟੇਜ ਵੀ ਬਹੁਤ ਜ਼ਿਆਦਾ ਨਹੀਂ ਮੰਗ ਰਹੇ US ਇਸ ਟਾਈਮ 'ਤੇ, ਸਿਰਫ 50% ਦੇ ਨਾਲ ਵੀ ਸਟੂਡੈਂਟ ਐਲੀਜੀਬਲ ਹੈ ਅਤੇ ਉਹ ਵੀਜ਼ਾ ਈਜ਼ੀਲੀ ਲੈ ਸਕਦਾ ਹੈ। ਜੀ ਪ੍ਰਿਯੰਕਾ ਜੀ, ਤੁਹਾਡੇ ਵੱਲ ਆਉਣਾ ਚਾਹੁੰਦਾ, ਕਮਿਊਨਿਟੀ ਕਾਲਜ ਜਿਹੜਾ ਤੁਹਾਡਾ ਸਪੋਕਨ ਕਾਲਜ, ਉਹਦੇ ਬਾਰੇ ਥੋੜ੍ਹਾ ਜਿਹਾ ਮੈਂ ਚਾਹੂੰਗਾ ਇਨਫੋਰਮੇਸ਼ਨ ਜਿਹੜੀ ਹੈ ਵਿਊਜ਼ ਤੱਕ ਸ਼ੇਅਰ ਕੀਤੀ ਜਾਵੇ। ਫੋਰ ਸ਼ੋਰ, ਕਮਿਊਨਿਟੀ ਕਾਲਜ ਹਮਾਰੇ ਪਾਸ ਦੋ ਕਾਲਜਿਸ ਹੈ, ਇੱਕ ਸਪੋਕਿੰਗ ਫਾਲਸ ਕਮਿਊਨਿਟੀ ਕਾਲਜ ਔਰ ਕਮਿਊਨਿਟੀ ਕਾਲਜ ਆਫ ਸਪੋਕਿੰਗ। ਲੋਕੇਸ਼ਨ ਵਾਈਜ਼ ਬਹੁਤ ਅੱਛਾ ਹੈ, ਜੋ ਹਮਾਰਾ ਕਾਲਜ ਹੈ ਵੋ ਸਪੋਕਿੰਗ ਮੇਂ ਸਿਚੁਏਟਿਡ ਹੈ, ਜੋ ਕਿ ਇੱਕ ਸਮਾਲ ਸਿਟੀ ਹੈ ਵਾਸ਼ਿੰਗਟਨ ਸਟੇਟ ਮੇਂ, ਇਹ ਨਾਰਥ ਵੈਸਟਰਨ ਸਟਾਈਲ ਆਫ USA ਮੇਂ ਪੜਤਾ ਹੈ, ਐਂਡ ਵੀ ਕਨੈਕਟਡ ਵੈਨਕੂਵਰ ਕੇ ਐਂਡ ਸੇ ਹਮ ਲੋਗ ਕਨੈਕਟਡ ਹੈ ਕੈਨੇਡਾ ਸੇ। ਸੋ ਬੈਸਟ ਥਿੰਗ ਇਜ਼ ਕਿ ਇੱਕ ਤੋਂ ਇਹ ਬਿਜ਼ਨਸ ਹਬ ਹੈ, ਐਸ ਪਰ CNN ਮਨੀ ਸਪੋਕਿੰਗ ਜੋ ਹੈ ਵਾਸ਼ਿੰਗਟਨ ਸਟੇਟ ਜੋ ਹੈ, ਦਿਸ ਇਜ਼ ਫੋਰਥ ਲਾਰਜੈਸਟ ਇਨ ਟਰਮਸ ਆਫ ਗਰੋਥ ਇਨ ਇਕੋਨਮੀ, ਤੋ ਬੱਚੋ ਕੋ ਆਗੇ ਚਲ ਕੇ ਕਾਮ ਢੂੰਢਨੇ ਮੇਂ ਦਿੱਕਤ ਨਹੀਂ ਹੋਗੀ, ਪਲਸ US ਇਜ਼ ਅ ਫਰਸਟ ਕੰਟਰੀ, ਸੋ ਫਰਸਟ ਕੰਟਰੀ ਮੇਂ ਅਗਰ ਆਪਕਾ ਐਜੂਕੇਸ਼ਨ ਹੈ, ਸੋ ਅਫਕੋਰਸ ਦਾ ਹੋਲ ਵਰਲਡ ਆਪਕੋ ਵੈਲਕਮ ਕਰੇਗਾ ਕਿ ਆਈਏ ਆਪ ਹਮਾਰੇ ਕੋ ਜੁਆਇਨ ਕਰੀਏ, ਤੋ ਇੱਕ ਤੋ ਫਰਸਟ ਵਰਲਡ ਕੰਟਰੀ ਕਾ ਇੱਕ ਇਹ ਫਾਇਦਾ ਹੈ। ਸੈਕਿੰਡਲੀ ਪ੍ਰੋਗਰਾਮਸ ਕੀ ਮੈਂ ਬਾਤ ਕਰੂੰ, ਹਮਾਰੇ ਪਾਸ 120+ ਪ੍ਰੋਗਰਾਮਸ ਹੈ, ਸੋ ਬੱਚੇ ਸਟਾਰਟਿੰਗ ਜੋ ਵੀ ਮੈਡੀਕਲ ਸਟੂਡੈਂਟਸ ਹੈ, ਨਰਸਿੰਗ ਕਰਨਾ ਚਾਹਤੇ ਹੈ, ਕੁਛ ਸਪੈਸ਼ਲਾਈਜੇਸ਼ਨ ਕਰਨਾ ਚਾਹਤੇ ਹੈ, ਰੈਸਪੀਰੇਟਰੀ ਕੇਅਰ, ਵੈਸਕੁਲਰ ਟੈਕਨੋਲੋਜੀ, ਵੀ ਹੈਵ ਗੋਟ ਡਿਫਰੈਂਟ ਸੋਰਟ ਆਫ ਪ੍ਰੋਗਰਾਮਸ, ਜੋ ਨਾਨ ਮੈਡੀਕਲ ਸਟੂਡੈਂਟਸ ਹੈ ਉਨਕੇ ਲਈ ਮੇਰੇ ਪਾਸ ਇੰਜੀਨੀਅਰਿੰਗ ਕੇ ਆਪਸ਼ਨਸ ਅਵੇਲੇਬਲ ਹੈ, ਹਮਾਰੇ ਪਾਸ ਕੰਪਿਊਟਰ ਸਾਇੰਸਿਸ ਕੇ ਆਪਸ਼ਨਸ ਅਵੇਲੇਬਲ ਹੈ, ਇਨਫੈਕਟ ਮੈਕੈਨੀਕਲ, ਏਰੋਨੋਟਿਕਲ, ਸਿਵਲ ਇੰਜੀਨੀਅਰਿੰਗ, ਜੋ ਆਪਸ਼ਨਸ ਆਪ ਪੁੱਛੀਏ ਵੋ ਹਮਾਰੇ ਪਾਸ ਹੈ। ਦੈਨ ਬਿਜ਼ਨਸ ਕੇ ਲਈ ਹਮਾਰੇ ਕਾਫੀ ਬੱਚੇ ਇੰਟਰਸਟਿਡ ਹੋਤੇ ਹੈ, ਕਾਫੀ ਬੱਚੇ ਹੈ ਜੋ ਸਿਰਫ ਆਰਟਸ ਕੇ ਬੱਚੇ ਹੈ, ਵੋ ਇਫ ਦੇ ਆਰ ਇੰਟਰਸਟਿਡ ਕੰਪਿਊਟਰ ਰਿਲੇਟਡ ਲਾਈਨ ਮੇਂ, ਇਨਫਾਰਮੇਸ਼ਨ ਟੈਕਨੋਲੋਜੀ ਪ੍ਰੋਗਰਾਮ ਹੈ, ਸੋ ਮੇਰੇ ਪਾਸ ਡਿਫਰੈਂਟ ਆਪਸ਼ਨਸ ਅਵੇਲੇਬਲ ਹੈ, 120+ ਪ੍ਰੋਗਰਾਮ ਜੋ ਕਿ ਹਰ ਟਾਈਪ ਕੇ ਸਟੂਡੈਂਟਸ ਕੋ ਕੇਟਰ ਕਰ ਸਕਤਾ ਹੈ। ਆਲਰੇਡੀ ਜਿਹੜੇ ਸਟੂਡੈਂਟ ਉੱਥੇ ਪੜ੍ਹ ਰਹੇ ਨੇ, ਉਹ ਇੰਟਰਨੈਸ਼ਨਲ ਸਟੂਡੈਂਟ ਕਿੰਨੇ ਕੁ ਨੇ, ਔਰ ਖਾਸ ਕਰ ਇੰਡੀਆ ਰੀਜਨ ਤੋਂ, ਨੌਰਥ ਤੋਂ ਕਿੰਨੇ ਕੁ? ਜੀ ਅਭੀ ਇਸ ਟਾਈਮ ਪੇ ਜੋ ਮੇਰੇ ਪਾਸ ਰੀਸੈਂਟ ਹੈ, ਤਕਰੀਬਨ 12 ਬੱਚੇ ਜੋ ਹੈ ਮੇਰੇ ਪਾਸ ਇੰਡੀਆ ਕੇ ਹੈ, ਪਲਸ ਹਮਾਰੇ ਪਾਸ ਮੋਰ ਦੈਨ 50 ਕੰਟਰੀਜ਼ ਸੇ ਇੰਟਰਨੈਸ਼ਨਲ ਸਟੂਡੈਂਟਸ ਵਹਾਂ ਅਵੇਲੇਬਲ ਹੈ, ਸੋ ਆਲ ਇਨ ਆਲ ਇਫ ਆਈ ਸੇ ਤਕਰੀਬਨ ਔਨ ਐਨ ਐਵਰੇਜ ਹਮਾਰੇ ਪਾਸ
अभी होंगे तकरीबन 180 से 200 बच्चे जो है हमारे पास इंटरनेशनल स्टूडेंट्स हैं। 180 तो 200 बच्चे जी की 120 प्रोग्राम्स ਦੇ ਵਿੱਚ ਕਿਹੜੇ ਬੱਚੇ ਦੀ ਪ੍ਰੋਫਾਈਲ ਜਿਹੜੀ ਫਾਲ ਕਰਦੀ ਕਿਉਂਕਿ ਸਾਡੇ ਇੱਥੇ ਜਿਹੜੀ ਖਾਸ ਕਰ ਇੰਡੀਆ ਦੀ ਗੱਲ ਕਰੀਏ ਤੁਸੀਂ ਭਲੀਭਾਂਤ ਹੀ ਵਾਕਫ ਹੋ ਜੀ ਚਾਰ ਸਟ੍ਰੀਮਸ ਹੁੰਦੀਆਂ ਨੇ ਮੈਡੀਕਲ ਨਾਨ ਮੈਡੀਕਲ ਕਾਮਰਸ ਫਿਰ ਆਰਟਸ ਜੀ ਔਰ ਸਭ ਤੋਂ ਜ਼ਿਆਦਾ ਜੇ ਲਾਈਏ ਤਾਂ ਆਰਟਸ ਵਾਲੇ ਬੱਚੇ ਜ਼ਿਆਦਾ ਇੰਟਰਸਟ ਦਿਖਾਉਂਦੇ ਨੇ ਬਾਹਰ ਜਾਣ ਦੇ ਲਈ ਜੀ ਜੇ ਉਹਨਾਂ ਲਈ ਗੱਲ ਕਰੀਏ ਆਪਾਂ ਆਰਟਸ ਵਾਲਿਆਂ ਲਈ ਪਹਿਲੇ ਗੱਲ ਕਰਨਾ ਚਾਹੁੰਦੇ ਹਾਂ ਆਰਟਸ ਵਾਲਾ ਬੱਚਾ ਕਿਸ ਪ੍ਰੋਫਾਈਲ ਦਾ ਕਿੰਨਾ ਕੁ ਅਕੈਡਮਿਕ ਸਕੋਰ ਕੀ ਉਹਦਾ ਆਇਲਸ ਬੈਂਡ ਕੀ ਪ੍ਰੋਫਾਈਲ ਹੋਵੇ ਜਿਹੜਾ ਤੁਹਾਡੇ ਪ੍ਰੋਗਰਾਮਸ ਲੈ ਸਕਦਾ ਬਹੁਤ ਸਿੰਪਲ ਰਿਕੁਆਇਰਮੈਂਟਸ ਹੈ ਮੁਝੇ ਚਾਹੇ ਬੱਚਾ ਪਲੱਸ ਟੂ ਹੈ ਚਾਹੇ ਬੈਚਲਰ ਹੋਲਡਰ ਹੈ ਮੁਝੇ 50% ਚਾਹੀਏ ਅਕੈਡਮਿਕਸ ਮੇਂ 5.5 ਮੁਝੇ ਆਇਲਸ ਮੇਂ ਚਾਹੀਏ ਨੋ ਬੈਂਡ ਲੈਸ ਦੈਨ 5 बेस्ट थिंग इज कि पीटीई और टोफल भी एक्सेप्टेड है हमारे को जैसे बच्चों को ये घबराहट होती है यूएस में कि जीमैट जीआरई या सैट इस टाइप की कॉम्पिटिटिव टेस्ट देने पड़ेंगे सो हमारे कॉलेज में इन सब के टेस्ट के रिक्वायरमेंट्स नहीं है प्रोग्राम्स पे आए जैसे आर्ट्स के बच्चों के लिए आर्ट्स के बच्चे कैन गो फॉर म्यूजिक ड्रामा प्रोग्राम इफ दे आर इंटरेस्टेड सो वो हमारे पास है अवेलेबल प्लस अगर बच्चे इन्फॉर्मेशन टेक्नोलॉजी लेना चाहते हैं इनफैक्ट आर्ट्स के बच्चे कंप्यूटर साइंस भी करना चाहते हैं इंजीनियरिंग भी करना चाहते हैं तो वो भी वो लोग ऑप्ट कर सकते हैं इस जस्ट कि उनको जस्टिफाई करना पड़ेगा कि भी आर्ट्स के होने के बावजूद क्यों ये साइंस के प्रोग्राम्स या इस तरीके के कंप्यूटर साइंस के प्रोग्राम्स ले रहे हैं बेसिकली वजह जड़ी है वो क्लियर करनी पड़ेगी पर्पस की है जी जी सुनिया जिवें दस्सिया भी काफ़ी प्रोग्राम्स ने चाहे म्यूजिक नू लैके गल करिए या ड्रामास नू लैके गल करिए जिहड़े काफ़ी बच्चे इंट्रस्टिड भी ने ਉਹ ਜਦੋਂ ਸਪੈਸ਼ਲਾਈਜੇਸ਼ਨ 'ਚ ਜਾਣਾ ਚਾਹੁੰਦੇ ਨੇ ਸ਼ਾਇਦ ਉਹਨਾਂ ਲੱਗਦਾ ਕਿ ਫਿਊਚਰ ਨਹੀਂ ਹੈ ਬਟ ਜਿਨ੍ਹਾਂ ਦਾ ਇੰਟਰਸਟ ਹੈ ਉਹਨਾਂ ਲਈ ਕੀ ਪੋਸੀਬਿਲਿਟੀ ਹੈ ਸਰ ਦੇਖੋ ਬਹੁਤ ਵਧੀਆ ਚੀਜ਼ ਜੋ ਉਹਨਾਂ ਨੇ ਹੁਣੇ ਆਪਣੇ ਨਾਲ ਸ਼ੇਅਰ ਕੀਤੀ ਹੈ ਕਿ ਜਦੋਂ ਇੱਕ ਆਰਟਸ ਦਾ ਬੱਚਾ ਆਪਾਂ ਬੇਸਿਕਲੀ ਜੋ ਪ੍ਰੋਬਲਮ ਫੇਸ ਕਰਦਾ ਉਹ ਆਰਟਸ ਦਾ ਬੱਚਾ ਹੀ ਕਰਦਾ ਸਭ ਤੋਂ ਜ਼ਿਆਦਾ ਕਿਉਂਕਿ ਆਰਟਸ ਵਾਲੇ ਬੱਚੇ ਲਈ ਕੁਛ ਲਿਮਿਟਿਡ ਆਪਸ਼ਨਸ ਹੀ ਹੁੰਦੀਆਂ ਜਿਵੇਂ ਕਿ ਹੋਟਲ ਐਂਡ ਮੈਨੇਜਮੈਂਟ ਹੋ ਗਿਆ ਜਾਂ ਹੋਸਪਿਟੈਲਿਟੀ ਮੈਨੇਜਮੈਂਟ ਟਰੈਵਲ ਐਂਡ ਟੂਰਿਜ਼ਮ ਬਸ ਇਹ ਹੀ ਲਿਮਿਟਿਡ ਆਪਸ਼ਨਸ ਆਰਟਸ ਵਾਲੇ ਬੱਚੇ ਲਈ ਹੈਗੀ ਹੈ ਕਿਉਂ ਇਹਦਾ ਵੀ ਬਹੁਤ ਵੱਡਾ ਰੀਜ਼ਨ ਹੈ ਜੇ ਆਪਾਂ ਗੱਲ ਕਰਦੇ ਹਾਂ ਆਸਟ੍ਰੇਲੀਆ ਨਿਊਜ਼ੀਲੈਂਡ ਜਾਂ ਕੈਨੇਡਾ ਲਈ ਬੱਚਾ ਜਾਂਦਾ ਹੈ ਤਾਂ ਉਹਨੂੰ ਜਦੋਂ ਵੀ ਕੋਰਸ ਚੂਜ਼ ਕਰਨਾ ਹੈ ਤਾਂ ਉਹ ਡਿਪੈਂਡ ਕਰਦਾ ਹੈ ਕਿ ਉਹ ਜਦੋਂ ਕੋਰਸ ਲੈ ਰਿਹਾ ਹੈ ਉਹਦੀ ਰੈਲੇਵੈਂਸੀ ਕਿੱਦਾਂ ਬਣੂਗੀ ਪਾਸਟ ਕੀ ਸੀਗਾ ਜੀ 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 ਬਿਲਕੁਲ ਉਹਦੇ ਅਕੈਡਮਿਕ ਕੀ ਸੀਗਾ ਲਾਸਟ ਤੇ ਹੁਣ ਜੇ ਉਹ ਜਾ ਰਿਹਾ ਤਾਂ ਉਹ ਉਹਦੇ ਨਾਲ ਕਿੱਦਾਂ ਰੈਲੀਵੈਂਟ ਹੋ ਰਿਹਾ ਜੇ ਉਹ ਰੈਲੀਵੈਂਟ ਨਹੀਂ ਹੈ ਤਾਂ ਵੀਜ਼ਾ ਆਉਣ ਦੇ ਕੋਈ ਚਾਂਸਿਸ ਨਹੀਂ ਹੈ ਸੋ US ਦੇ ਵਿੱਚ ਇਹ ਬਹੁਤ ਵੱਡਾ ਬੈਨੀਫਿਟ ਇੱਕ ਬੱਚੇ ਨੂੰ ਮਿਲ ਰਿਹਾ ਕਿ ਉਹਨੇ ਅਗਰ ਆਰਟਸ ਵਾਲਾ ਬੱਚਾ ਹੈ ਲੇਕਿਨ ਸਮਟਾਈਮਸ ਬੱਚਾ ਆਰਟਸ ਕਰ ਲੈਂਦਾ ਲੇਕਿਨ ਜੋ ਉਹਦਾ ਇੰਟਰਸਟ ਹੁੰਦਾ ਕੁਛ ਟੈਕਨੀਕਲ ਸਬਜੈਕਟਸ ਦੇ ਵਿੱਚ ਹੁੰਦਾ ਜੇ ਉਹ ਕੰਪਿਊਟਰ ਸਾਇੰਸ ਦੇ ਵਿੱਚ ਜਾਣਾ ਚਾਹ ਰਿਹਾ ਜਾਂ ਕਿਸੇ ਵੀ ਟੈਕਨੀਕਲ ਲਾਈਨ ਦੇ ਵਿੱਚ ਜਾਣਾ ਚਾਹ ਰਿਹਾ ਤਾਂ ਉਹ ਜਾ ਸਕਦਾ ਹੈ ਕਿਉਂਕਿ ਇਹ ਜੋ ਕਾਲਜ ਹੈ ਉਹ ਬੱਚਿਆਂ ਨੂੰ ਬਹੁਤ ਹੈਪੀਲੀ ਵੈਲਕਮ ਕਰ ਰਿਹਾ ਹੈ ਬਸ ਉਹਦੇ ਵਿੱਚ ਇੱਕੋ ਕੰਡੀਸ਼ਨ ਹੈ ਤੁਸੀਂ ਆਪਣੀ ਮਾਈਂਡ ਆਫ ਸਟੇਟ ਦੱਸਣੀ ਹੈ ਕਿ ਮੈਂ ਆਰਟਸ ਕਰਨ ਤੋਂ ਬਾਅਦ ਆਹ ਸਟ੍ਰੀਮ ਕਿਉਂ ਚੂਜ਼ ਕੀਤੀ ਹੈ ਮੇਰਾ ਇੰਟਰਸਟ ਕਿਉਂ ਹੈ ਦੈਟ ਇਜ਼ ਆਲ ਇਹਦੇ ਵਿੱਚ ਜਿਵੇਂ ਪ੍ਰਿੰਕਾ ਜੀ ਤੁਸੀਂ ਦੱਸਿਆ ਜੇ ਆਰਟਸ ਵਾਲਾ ਬੱਚਾ ਵੀ ਹੈ ਉਹਨੂੰ ਲੱਗਦਾ ਪਲੱਸ ਟੂ ਕਰਕੇ ਸ਼ਾਇਦ ਮੈਂ ਅੱਗੇ ਆਪਣਾ ਫਿਊਚਰ ਇਹਦੇ 'ਚ ਨਹੀਂ ਬਣਾ ਪਾਊਂਗਾ ਜਾਂ ਮੈਨੂੰ ਬਹੁਤ ਬ੍ਰਾਈਟ ਫਿਊਚਰ ਨਹੀਂ ਨਜ਼ਰ ਆ ਰਿਹਾ ਉਹ ਸ਼ਿਫਟ ਹੋਣਾ ਚਾਹੁੰਦਾ ਸਾਇੰਸ ਵੱਲ ਜਾਂ ਕਿਸੇ ਹੋਰ ਸਕਿੱਲਡ ਪ੍ਰੋਗਰਾਮ ਵੱਲ ਤੇ ਉਹ ਐਲੀਜੀਬਲ ਮੰਨਿਆ ਜਾਏਗਾ ਉਹ ਕੰਪਲਸਰੀ ਨਹੀਂ ਰਹੇਗਾ ਵੀ ਜੋ ਰੈਲੇਵੈਂਟ ਪੜ੍ਹਿਆ ਜੀ ਉਹਦੇ 'ਚ ਹੀ ਕੰਟੀਨਿਊ ਕਰੋ ਹਾਂਜੀ ਕਾਲਜ ਮੈਂ ਸੱਚ ਨਹੀਂ ਹੈ ਅਗਰ ਮੈਂ ਆਰਟਸ ਕੀ ਸਟੂਡੈਂਟ ਹੈ ਹਮਾਰੇ ਪਾਸ ਕਾਫੀ ਐਸੇ ਸਟੂਡੈਂਟਸ ਹੈ ਜਿਨ੍ਹਾਂ ਨੇ ਐਨਰੋਲ ਕਰਾ ਹੈ ਉਹਨਾਂ ਨੇ ਇੰਜੀਨੀਅਰਿੰਗ ਕੰਪਿਊਟਰ ਸਾਇੰਸ ਨਹੀਂ ਤੋ ਐਟਮੋਸਫੇਰਿਕ ਸਾਇੰਸ ਇਸ ਤਰੀਕੇ ਕੇ ਕੋਰਸਿਸ ਮੇਂ ਅਪਲਾਈ ਕਰਾ ਹੈ ਔਰ अदरवाइज भी अगर हम पंजाब के स्टूडेंट्स की बेसिकली बात करें तो होटल एंड रेस्टोरेंट मैनेजमेंट के लिए हमारे बच्चे काफी इंटरेस्टेड होते हैं सो आर्ट्स के बच्चे इन एनी केस इस प्रोग्राम में भी जा सकते हैं शॉर्ट टर्म प्रोग्राम्स दो साल के प्रोग्राम्स देख रहे हैं तो इन्फॉर्मेशन टेक्नोलॉजी है हमारे पास सर्टिफिकेट्स और डिप्लोमा प्रोग्राम सब अवेलेबल है नेटवर्क सपोर्ट नेटवर्क एडमिनिस्ट्रेशन सो साइंस रिलेटेड जो कि ये हाई इन डिमांड प्रोग्राम्स माने जाते हैं और इनके बेसिस पे ऑक्यूपेशंस आर आल्सो वाइडली ओपन जी सो अमेरिका बारे गल चल रही है जी यूएसए तुसी जाके पढ़ना चाहते हो तो स्पोकन कॉलेज दे विच जिहड़ा तुसी स्पोकन कम्युनिटी कॉलेज स्पोकन फॉल्स कम्युनिटी कॉलेज दो ने उत्थे तुसी पढ़ सकते हो 120 प्रोग्राम्स तो वध प्रोग्राम्स ने इन्हां कोल और खास एक जिहड़ी वजह जिहड़ी बड़ी वड्डी एक मैं कहूँगा एडवांटेज ਕਈ ਵਾਰੀ ਹੁੰਦਾ ਆਰਟਸ ਵਾਲਾ ਬੱਚਾ ਪਲੱਸ ਟੂ ਤੋਂ ਬਾਅਦ ਦੇਖਦਾ ਵੀ ਨਹੀਂ ਸ਼ਾਇਦ ਗਲਤ ਸਟ੍ਰੀਮ ਦੇ ਵਿੱਚ ਮੈਂ ਆ ਗਿਆ ਕਈ ਵਾਰੀ ਮਹਿਸੂਸ ਕਰਦਾ ਸੋ ਉਹ ਵੀ ਆਪਣੀ ਸਟ੍ਰੀਮ ਚੇਂਜ ਕਰਕੇ ਚਾਹੇ ਉਹ ਸਾਇੰਸ ਚਾਹੇ ਇੰਜੀਨੀਅਰਿੰਗ ਲਾਈਨ ਦੇ ਵਿੱਚ ਆ ਸਕਦਾ ਇਹਦੇ ਵਿੱਚ ਕਾਫੀ ਟੈਕਨੀਕਲ ਚੀਜ਼ਾਂ ਹੋਰ ਵੀ ਹੋਣਗੀਆਂ ਸੁਣਿਆ ਧਿਆਨ ਦੇਣ ਯੋਗ ਉਹ ਖਾਸ ਕੀ ਰਹਿਣਗੀਆਂ ਆਇਲਸ ਬੈਂਡ ਨੂੰ ਲੈ ਕੇ ਜਾਂ ਹੋਰ ਜਿਹੜੀਆਂ ਚੀਜ਼ਾਂ ਨੇ ਉਹ ਕੀ ਰਹਿਣਗੀਆਂ ਸਰ ਜਿੱਦਾਂ ਕਿ ਮੈਮ ਨੇ ਹੁਣੇ ਆਪਾਂ ਨੂੰ ਦੱਸਿਆ ਕਿ ਇਹਦੇ ਵਿੱਚ ਪੀਟੀ ਸਟੂਡੈਂਟਸ ਆਰ ਆਲਸੋ ਐਕਸੈਪਟੇਬਲ ਸੋ ਜਿਨ੍ਹਾਂ ਨੇ ਪੀਟੀ ਕੀਤੀ ਹੈ ਜੇ ਹੁਣ ਆਪਾਂ ਕੈਨੇਡਾ ਦੀ ਗੱਲ ਕਰੀਏ ਆਪਾਂ ਪਹਿਲਾਂ ਬਹੁਤ ਜ਼ਿਕਰ ਕੀਤਾ ਇਸ ਚੀਜ਼ ਦੇ ਲਈ ਕਿ ਕੈਨੇਡਾ ਇਜ਼ ਆਲਸੋ ਐਕਸੈਪਟਿੰਗ ਪੀਟੀ ਸਟੂਡੈਂਟਸ ਬਟ ਉੱਥੇ ਰਿਜ਼ਲਟ ਉਸ ਲੈਵਲ ਦਾ ਨਹੀਂ ਰਿਹਾ ਬਟ ਇੱਥੇ ਕੀ ਹੈ ਇਹਨਾਂ ਦਾ ਇੱਕ ਐਂਟਰੀ ਰਿਕੁਆਇਰਮੈਂਟ ਹੈ ਬੱਚੇ ਨੇ ਆਇਲਸ ਕੀਤੀ ਹੈ ਜਾਂ ਪੀਟੀ ਕੀਤੀ ਹੈ ਇੱਕ
इक्विवेलेंट 5.5 नॉट लेस देन 5 ਤਾਂ ਉਹ ਬੱਚੇ ਈਜ਼ੀਲੀ ਆਪਣੀ ਜੋ ਹੈ ਐਂਟਰੀ ਲੈ ਸਕਦੇ ਨੇ ਕਾਲਜ ਦੇ ਵਿੱਚ ਐਡਮਿਸ਼ਨ ਲੈ ਸਕਦੇ ਨੇ ਤੇ ਦੂਜੀ ਚਾਹੀ ਇੱਕ ਚੀਜ਼ ਆਪਾਂ ਕਹਿ ਰਹੇ ਹਾਂ ਕਿ ਜੋ 50% ਇੰਨੀ ਜ਼ਿਆਦਾ ਕੋਈ ਪਰਸੈਂਟੇਜ ਨਹੀਂ ਹੈ ਜੇ ਆਪਾਂ ਆਸਟ੍ਰੇਲੀਆ ਦੀ ਗੱਲ ਕਰਦੇ ਹਾਂ ਜਾਂ ਕੈਨੇਡਾ ਦੀ ਗੱਲ ਕਰਦੇ ਹਾਂ ਕੰਪੈਰੀਜ਼ਨ ਕਰਦੇ ਹਾਂ ਤਾਂ ਉੱਥੇ ਕੀ ਹੁੰਦਾ ਪੰਜਾਬ ਬੋਰਡ ਹੈ ਤਾਂ ਉਹਨਾਂ ਜੋ ਪੰਜਾਬ ਬੋਰਡ ਵਾਲੇ ਬੱਚੇ ਨੇ ਜੋ ਬੇਸਿਕਲੀ ਹੁੰਦੇ ਮੈਕਸੀਮਮ ਬੱਚੇ ਪੰਜਾਬ ਬੋਰਡ ਦੇ ਹੁੰਦੇ ਆ ਉਹਨਾਂ ਦੀ ਪਰਸੈਂਟੇਜ ਕਿਤੇ ਨਾ ਕਿਤੇ ਲੈਸ ਹੋ ਜਾਂਦੀ ਹੈ ਜੇ ਪਰਸੈਂਟੇਜ ਲੈਸ ਹੈ ਤਾਂ ਕਿਤੇ ਨਾ ਕਿਤੇ ਉਹਨਾਂ ਦੀ ਆਇਲਸ 'ਤੇ ਵੀ ਇਫੈਕਟ ਪੈਂਦਾ ਹੈ ਉਸ ਚੀਜ਼ ਦਾ ਤਾਂ ਉਹਦੇ ਨਾਲ ਆਇਲਸ ਸਕੋਰ ਵੀ ਘੱਟ ਜਾਂਦਾ ਹੈ ਸੋ ਅਗਰ 50% ਬੈਂਡਸ ਹੈ ਚਾਹੇ ਉਹ ਬੱਚਾ ਪਲੱਸ ਟੂ ਪਾਸ ਹੈ ਚਾਹੇ ਬੈਚਲਰ ਪਾਸ ਹੈ ਤਾਂ ਉਹ ਬੱਚਾ ਆਪਣੀ ਐਡਮਿਸ਼ਨ ਲੈ ਸਕਦਾ ਹੈ ਅਤੇ US ਜਾ ਸਕਦਾ ਹੈ ਅਤੇ ਅਗੈਨ ਉਹ ਚੀਜ਼ ਵੀ ਤੁਹਾਨੂੰ ਮੈਟਰ ਕਰਦੀ ਹੈ ਕਿ ਰੈਲੇਵੈਂਸੀ ਕਿਤੇ ਮੈਟਰ ਨਹੀਂ ਕਰ ਰਹੀ ਤੁਹਾਡੀ ਐਡਮਿਸ਼ਨ ਦੇ ਵਿੱਚ ਸੋ ਕਾਫੀ ਪੋਜ਼ਿਟਿਵ ਚੀਜ਼ਾਂ ਨੇ ਜੀ ਮੈਂ ਹੁਣ ਥੋੜ੍ਹਾ ਜਿਹਾ ਜਿਹੜਾ ਮੇਨ ਸਵਾਲ ਰਹਿੰਦਾ ਖਰਚਾ ਫੀਸ ਸਟਰਕਚਰ ਫੰਡਸ ਉਹਨਾਂ ਚੀਜ਼ਾਂ ਵੱਲ ਆਉਣਾ ਚਾਹੁੰਦਾ ਪ੍ਰਿੰਕਾ ਜੀ ਤੁਹਾਡੇ ਤੋਂ ਸਵਾਲ ਰਹੇਗਾ ਜਿਹੜੇ ਇਹ ਸਾਰੇ ਪ੍ਰੋਗਰਾਮਸ ਨੇ ਅਪਰੋਕਸੀਮੇਟਲੀ ਦੇਖੋ ਹਰ ਇੱਕ ਅਲੱਗ ਤਾਂ ਰਹੇਗੀ ਫੀਸ ਵੈਰੀ ਕਰੇਗੀ ਬਟ ਅਪਰੋਕਸੀਮੇਟਲੀ ਕੀ ਫੀਸ ਸਟਰਕਚਰ ਰਹੇਗਾ ਜੀ ਹਮਾਰਾ ਫੀਸ ਸਾਰੇ ਪ੍ਰੋਗਰਾਮਸ ਦਾ ਸੇਮ ਹੈ 9450 US ਡਾਲਰ ਜੋ ਹੈ ਪੂਰੇ ਸਾਲ ਕੇ ਹਮਾਰੀ ਟਿਊਸ਼ਨ ਫੀਸ ਹੈ 9450 US ਡਾਲਰ ਹਾਂਜੀ ਇੰਡੀਅਨ ਕਰੰਸੀ ਮੇਂ ਦੇਖ ਲੇ ਤੋ ਤਕਰੀਬਨ 6,30,000 ਸੇ 35,000 ਕੇ ਅਰਾਊਂਡ ਪੂਰੇ ਸਾਲ ਕੀ ਟਿਊਸ਼ਨ ਫੀਸ ਕੋਸਟ ਕਰਤੀ ਹੈ ਵਹਾਂ ਪੇ ਪੂਰੇ ਰਹਿਨੇ ਖਾਨੇ ਪੀਨੇ ਕਾ ਬੱਚੇ ਕੀ ਹੈਲਥ ਇੰਸ਼ੋਰੈਂਸ ਬਿਕਾਜ਼ US ਮੇਂ ਮਸਟ ਹੈ ਆਪ ਅਗਰ ਪੜ੍ਹਨੇ ਜਾ ਰਹੇ ਹੈ ਤੋ ਹੈਲਥ ਇੰਸ਼ੋਰੈਂਸ ਟ੍ਰਾਂਸਪੋਰਟ ਕਾ ਪਾਸ ਛੋਟੇ ਮੋਟੇ ਐਕਸਪੈਂਸਿਸ ਸਭ ਕੁਛ ਇੰਕਲੂਡ ਕਰਕੇ ਅਗਰ ਦੇਖਾ ਜਾਏ ਤੋ ਪੂਰੇ ਸਾਲ ਕਾ ਖਰਚਾ $18,000 ਜੋ ਕਿ ਇੰਡੀਅਨ ਕਰੰਸੀ ਮੇਂ 12,00,000 ਸੇ ਕਮ ਅਮਾਊਂਟ ਪੜਤਾ ਹੈ ਤਕਰੀਬਨ 11.5-12 lakh ਹੋ ਪਏਗਾ ਜੀ ਜੀ ਸਾਲ ਦਾ ਖਰਚਾ ਹਾਂਜੀ ਸੋ ਇਸ ਚੀਜ਼ ਨੂੰ ਲੈ ਕੇ ਸੁਣੇ ਕੀ ਕਹਿਣਾ ਜਿਹੜਾ 11.5-12 lakh ਸਰ ਬੇਸਿਕਲੀ ਸਭ ਤੋਂ ਪੋਜ਼ਿਟਿਵ ਪੁਆਇੰਟ ਜੇ ਆਪਾਂ ਗੱਲ ਕਰੀਏ ਤਾਂ ਇਹੀ ਚੀਜ਼ ਦੀ ਹੈ ਕਿ ਜਦੋਂ ਆਪਾਂ ਸਾਲ ਦਾ ਖਰਚਾ ਲਗਾਉਂਦੇ ਜਿਹਦੇ ਵਿੱਚ ਇੱਕ ਸਾਲ ਦੀ ਫੀਸ ਹੋ ਗਈ ਲਿਵਿੰਗ ਐਕਸਪੈਂਸ ਅਕੋਮੋਡੇਸ਼ਨ ਤੁਹਾਡਾ ਖਾਣ ਪੀਣ ਰਹਿਣ ਦਾ ਆਉਣ ਜਾਣ ਦਾ ਸਾਰਾ ਖਰਚਾ ਮਿਲਾ ਕੇ ਤੁਹਾਡਾ 12.5 lakh ਦੇ ਕਰੀਬ ਬਣਦਾ ਹੈ ਲੇਕਿਨ ਇਹ ਵੀ ਤੁਸੀਂ ਇੱਕਦਮ ਪੇ ਨਹੀਂ ਕਰਨਾ ਇੱਥੇ ਵੀ ਤੁਹਾਨੂੰ ਇੱਕ ਐਡਵਾਂਟੇਜ ਮਿਲ ਰਿਹਾ ਕਿ ਜਦੋਂ ਤੁਸੀਂ ਪੇ ਕਰਨਾ ਉਹ ਕਰਨਾ ਕਦੋਂ ਹੈ ਕਰਨਾ ਵੀਜ਼ੇ ਤੋਂ ਬਾਅਦ ਹੈ ਅਤੇ ਕਰਨਾ ਕਿੰਨਾ ਹੈ ਇਨੀਸ਼ਲੀ ਤੁਸੀਂ ਸਿਰਫ ਕਰਨਾ ਹੈ $6,000 ਜੋ ਕਿ ਅਪਰੋਕਸ ਬਣਦਾ ਆਪਣਾ 3.5 lakh ਰੁਪਏ ਅਤੇ ਇਸ ਤੋਂ ਵੱਡੀ ਕੋਈ ਗੱਲ ਨਹੀਂ ਹੈ ਕਿ 3.5 lakh ਦੇ ਵਿੱਚ ਤੁਸੀਂ US ਜਾ ਰਹੇ ਹੋ ਉੱਥੇ ਜਾ ਕੇ ਪੜ੍ਹ ਰਹੇ ਹੋ ਉੱਥੋਂ ਦਾ ਐਕਸਪੀਰੀਅੰਸ ਅਤੇ ਉੱਥੋਂ ਦੀ ਐਜੂਕੇਸ਼ਨ ਲੈ ਰਹੇ ਹੋ ਜੇ ਖਾਸ ਗੱਲ ਕਰੀਏ ਜੇ ਪੰਜਾਬ ਦੇ ਟ੍ਰੈਂਡ ਦੀ ਗੱਲ ਕਰੀਏ ਜੇ ਇਹਨੂੰ ਐਡਵਰਟਾਈਜ਼ ਕਰੀਏ ਤਾਂ ਬੜਾ ਸੌਖਾ ਹੈ ਕਈਆਂ ਲਈ ਐਡਵਰਟਾਈਜ਼ ਕਰਨ ਦਾ ਵੀ 3.5 lakh 'ਚ USA ਪੜਨ ਜਾਓ ਜੀ ਜੀ ਬਿਲਕੁਲ ਬਿਲਕੁਲ ਬਟ ਐਕਚੁਅਲ ਖਰਚਾ ਜਿਹੜਾ ਉਹ ਤੁਹਾਡੇ ਲਈ ਜਾਣਨਾ ਜ਼ਰੂਰੀ ਹੈ ਜੋ ਕਿ ਪ੍ਰਿੰਕਾ ਜੀ ਨੇ ਵੀ ਤੁਹਾਡੇ ਅੱਗੇ ਕਲੀਅਰ ਕੀਤਾ ਉਹ ਖਾਸ ਸੁਣਿਆ ਨੇ ਵੀ ਕਲੀਅਰ ਕੀਤਾ 11.5-12 ਜਾਂ 11-12 ਦੇ ਵਿੱਚ ਅਕੋਰਡਿੰਗ ਜੇ ਤੁਹਾਡਾ ਵੈਰੀ ਕਰੇਗਾ ਡਾਲਰ ਰੇਟ ਕੀ ਹੈ ਉਹਦੇ ਮੁਤਾਬਿਕ ਤੁਸੀਂ ਤੈਅ ਕਰ ਸਕਦੇ ਹੋ ਬਟ ਇਨੀਸ਼ਲੀ ਤੁਸੀਂ 3.5 lakh ਰੁਪਈਏ $6,000 ਪੇ ਕਰਨਾ ਉਹ ਪੜ੍ਹ ਕੇ ਤੁਹਾਨੂੰ ਬਟ ਕਰਨਾ ਵੀ ਕਦੋਂ ਹੈ ਆਫਟਰ ਵੀਜ਼ਾ ਉਹ ਵੀ ਜਿਹੜਾ ਵੀਜ਼ਾ ਹੈ ਉਹ ਤੁਹਾਡੇ ਤੋਂ ਬਾਅਦ ਜਾਏਗਾ ਇਸ ਚੀਜ਼ ਨੂੰ ਲੈ ਕੇ ਮੈਂ ਕਹੂੰਗਾ ਜਿਵੇਂ ਹੁਣ ਕੈਨੇਡਾ ਦੇ ਵਿੱਚ ਬੱਚਾ ਪਹਿਲਾਂ GIC ਭਰਦਾ 5.25 lakh ਰੁਪਇਆ ਫਿਰ ਉਸ ਤੋਂ ਬਾਅਦ ਫੀਸ ਹੈ ਤਕਰੀਬਨ 8-10 lakh ਰੁਪਏ ਦੇ ਵਿੱਚ ਉਹਨੀਆਂ ਇਹਦਾ ਖਰਚਾ ਆ ਜਾਂਦਾ ਤੇ ਤਕਰੀਬਨ ਉਹਦੇ ਨਾਲੋਂ ਖਰਚਾ ਘੱਟ ਹੈ ਤੁਸੀਂ ਇਨੀਸ਼ਲੀ $6,000 ਪੜ੍ਹ ਕੇ ਆਪਣਾ ਜਾ ਸਕਦੇ ਹੋ ਪੜ੍ਹ ਸਕਦੇ ਹੋ ਪ੍ਰੋਗਰਾਮ ਆਰਟਸ ਵਾਲਾ ਬੱਚਾ ਵੀ ਸਾਇੰਸ ਨਾਲ ਰਿਲੇਟਡ ਇੰਜੀਨੀਅਰਿੰਗ ਨਾਲ ਰਿਲੇਟਡ ਪ੍ਰੋਗਰਾਮ ਲੈ ਸਕਦਾ ਹੈ ਇਸ ਤੋਂ ਇਲਾਵਾ ਜਿਵੇਂ PT ਵੀ ਐਕਸੈਪਟਿਡ ਹੈ 5.5 ਬੈਂਡ ਚਾਹੀਦੇ ਨੇ ਜੀ ਹੋਰ ਕਿਹੜੀ ਪ੍ਰੋਫਾਈਲ ਨੂੰ ਪੋਜ਼ਿਟਿਵ ਗਿਣਦੇ ਹੋ ਕਿਉਂਕਿ ਇਸ ਟਾਈਮ 5.5 ਬੈਂਡ ਵਾਲੇ PTE ਵਾਲੇ ਬੱਚੇ ਕੈਨੇਡਾ ਨੂੰ ਟਰਾਈ ਕਰਕੇ ਕਾਫੀ ਰਿਜੈਕਸ਼ਨਸ ਲੈ ਚੁੱਕੇ ਜੀ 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 ਕਾਫੀ ਬੱਚੇ ਨੇ ਜਿਨ੍ਹਾਂ ਨੇ ਕੈਨੇਡਾ ਰਿਜੈਕਸ਼ਨ ਲੈ ਕੇ ਹੁਣ ਹੌਸਲਾ ਜਿਹਾ ਹਾਰ ਕੇ ਘਰੇ ਬੈਠੇ ਹੁਣ ਸ਼ਾਇਦ ਵੀਜ਼ਾ ਨਹੀਂ ਲੱਗਣਾ ਜੀ ਕੀ ਉਹ ਜਿਹੜੀ ਰਿਜੈਕਸ਼ਨ ਹੈ ਉਹ ਪ੍ਰੋਬਲਮ ਕ੍ਰੀਏਟ ਕਰੇਗੀ ਕੋਈ ਵੀਜ਼ਾ ਲੈਣ ਨਹੀਂ ਬਿਲਕੁਲ ਨਹੀਂ ਸਰ ਕੈਨੇਡਾ ਇਜ਼ ਅ ਡਿਫਰੈਂਟ ਕੰਟਰੀ ਤੋ ਅਗਰ ਬੱਚਾ ਉੱਥੋਂ ਰਿਫਿਊਜ਼ ਹੈ ਪਹਿਲੀ ਗੱਲ ਆਪਾਂ ਗੱਲ ਕਰਦੇ ਹਾਂ 5.5 ਵਾਲੇ ਬੱਚਿਆਂ ਦੀ ਜੋ ਬੈਂਡਸ ਆ ਰਹੇ ਨੇ ਉਹ ਕੈਨੇਡਾ ਜਾ ਹੀ ਨਹੀਂ ਪਾ ਰਹੇ ਜਾਂ ਐਡਮਿਸ਼ਨ ਨਹੀਂ ਲੈ ਪਾ ਰਹੇ ਜਾਂ ਕੁਝ ਬੱਚੇ ਹੈਗੇ ਨੇ ਜੋ ਫਸ ਜਾਂਦੇ ਆ ਕਿ ਹਾਂ 5.5 ਤੇ ਆਪਾਂ ਵੀਜ਼ਾ ਕੈਨੇਡਾ ਤੇ ਲਗਾਉਣਾ ਹੈ ਜਾਂ ਲਗਾ ਕੇ ਰਿਫਿਊਜ਼ਲ ਲੈ ਰਹੇ ਹਾਂ ਤਾਂ ਇੱਦਾਂ ਦੇ ਬੱਚੇ ਜ਼ਰੂਰ ਇੱਕ ਵਾਰ US ਟਰਾਈ ਕਰੋ ਕਿਉਂਕਿ US ਤੋਂ ਉੱਪਰ ਕੋਈ ਵੀ ਚੀਜ਼ ਨਹੀਂ ਹੈ ਅਤੇ ਦੂਜੀ ਗੱਲ ਜੇ ਆਪਾਂ ਖਰਚੇ ਦੀ ਗੱਲ ਕਰ ਰਹੇ ਹਾਂ ਤਾਂ ਖਰਚੇ ਦੇ ਵਿੱਚ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਰਿਲੈਕਸੇਸ਼ਨ ਹੈਗੀ ਬੱਚੇ ਨੂੰ ਪਰਸੈਂਟੇਜ ਦੇ ਵਿੱਚ ਹੈ ਬੈਂਡਸ ਦੇ ਵਿੱਚ ਹੈ ਗੈਪ ਵੀ ਐਕਸੈਪਟ ਕਰ ਰਿਹਾ US ਉਸ ਤੋਂ ਇਲਾਵਾ ਬੱਚੇ ਨੂੰ ਆਈ ਡੋਂਟ ਥਿੰਕ ਸੋ ਕਿ ਇਸ ਤੋਂ ਇਲਾਵਾ ਬੱਚੇ ਨੂੰ ਕੁਝ ਵੀ ਚਾਹੀਦਾ ਆਪਣੀ ਪ੍ਰੋਫਾਈਲ ਨੂੰ ਕਿਤੇ ਉੱਚੇ ਪੱਧਰ ਤੇ ਲਿਜਾਣ ਲਈ ਜਿਵੇਂ ਕੈਨੇਡਾ ਤੇ US ਦੀ ਆਪਸ ਇਨਫੋਰਮੇਸ਼ਨ ਵੀ ਸ਼ੇਅਰ ਹੁੰਦੀ ਹੈ ਫਾਈਲਿੰਗ
ਸੋ ਉਸ ਚੀਜ਼ ਨੂੰ ਲੈ ਕੇ ਜਿਵੇਂ ਪਹਿਲੇ ਇੱਕ ਦੋ ਵਾਰੀ ਬੱਚਾ ਕੈਨੇਡਾ ਟਰਾਈ ਕਰਕੇ ਰਿਜੈਕਟ ਹੋ ਗਿਆ, ਹੁਣ ਦੁਬਾਰਾ US ਕਰੇਗਾ, ਉਹਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਏਗੀ ਵੀਜ਼ਾ ਦੇ ਵਿੱਚ? देखिए बच्चे को जस्टिफाई करना है, अब कनाडा का वीजा रजिस्ट्रेशन किस ग्राउंड पे हुआ है उस पे भी चीजें डिपेंडेंट है, कोर्स रिलेवेंट नहीं है, ऐसे कुछ जेडे मेन रीजंस होंगे, राइट? वो बच्चा जस्टिफाई कर देगा, उसमें बताना पड़ेगा इंटरव्यूअर को कि भी मेरे को कोर्स रिलेवेंसी के बेसिस पे मेरा कनाडा का वीजा नहीं हुआ था, एंड देन US एक फर्स्ट कंट्री है और मैं US में जाके पढ़ना चाहता हूँ, और पर्टिकुलरली वॉशिंगटन, बिकॉज वॉशिंगटन इट्स अ वेरी बिग स्टेट और काफी अच्छी स्टेट है, हम लोग को सबको वॉशिंगटन एप्पल्स पता है, सो विच इज फ्रॉम वॉशिंगटन, सो एक अनदर रीजन टू गो टू स्पोकेन कम्युनिटी कॉलेज इज दैट आई वांट टू स्टडी इन वॉशिंगटन। ओके, इधर विच खास एक मुद्दा रहता है USA दे विच इंटरव्यू, क्योंकि हर कोई कह देता जी इंटरव्यू बेस्ड वीजा है, तो लैंग्वेज स्कूल ऑफ इंग्लिश का असं काफ़ी पिछले समय तो रिजल्ट देखते दे आ रहे हैं, काफ़ी पॉजिटिव रहा, काफ़ी ज़्यादा वीजाज ले इन्होंने कैनेडा लैके, न्यूजीलैंड लैके, ऑस्ट्रेलिया लैके, USA ਦੇ ਵਿੱਚ ਖਾਸ ਸਰਵਿਸ ਕੀ ਰਹੇਗੀ ਇੰਟਰਵਿਊ ਪ੍ਰੀਪਰੇਸ਼ਨ ਨੂੰ ਲੈ ਕੇ, ਕਿਉਂਕਿ ਮੇਨ ਇੰਟਰਵਿਊ ਤਾਂ ਡਿਪੈਂਡ ਕਰੇਗਾ ਵੀਜ਼ਾ। ਜੀ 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 ਬਿਲਕੁਲ ਸਰ, ਪਹਿਲੀ ਗੱਲ ਤਾਂ ਬੱਚਿਆਂ ਨੂੰ ਆਪਣੇ ਦਿਮਾਗ ਵਿੱਚੋਂ ਇਹ ਇੱਕ ਹੁੰਦਾ ਹੈ ਨਾ ਮੀਨੀਆ ਕਿ ਹਾਂ ਇੰਟਰਵਿਊ ਆ ਰਿਹਾ ਹੈ, ਕਿਤੇ ਨਾ ਕਿਤੇ ਬਹੁਤ ਜ਼ਿਆਦਾ ਟੈਨਸ਼ਨ ਬੱਚਾ ਲੈ ਲੈਂਦਾ, ਬਟ ਇੱਦਾਂ ਦੀ ਕੋਈ ਗੱਲ ਨਹੀਂ ਹੈ, ਉਹਦੇ ਲਈ ਸਾਡੀ ਇੱਕ ਡੈਡੀਕੇਟਿਡ ਟੀਮ ਹੈ ਜੋ ਬੱਚੇ ਨੂੰ ਪੂਰੀ A to Z ਤਿਆਰੀ ਕਰਵਾਏਗੀ, ਉਹਦੇ ਡੈਮੋਜ ਹੁੰਦੇ ਹੈ, ਉਹਨਾਂ ਦੀ ਮੋਕ ਕਾਲਸ ਹੁੰਦੀਆਂ ਨੇ, ਜਿਹਦੇ ਵਿੱਚ ਬੱਚਾ ਇੰਨਾ ਕੁ ਪ੍ਰਿਪੇਅਰ ਰਹੇਗਾ ਜਦੋਂ ਉਹਨੇ ਫੇਸ ਟੂ ਫੇਸ ਇੰਟਰਵਿਊ ਫੇਸ ਕਰਨ ਜਾਣੀ ਹੈ, ਉਹਨੂੰ ਬਹੁਤ ਈਜ਼ੀ ਲੱਗੇਗੀ ਉਹ ਚੀਜ਼, ਕਿਉਂਕਿ ਇੰਨਾ ਜ਼ਿਆਦਾ ਆਲਰੇਡੀ ਉਹਦੇ ਵਿੱਚ ਇਨਵੋਲਵ ਹੋ ਕੇ ਅਸੀਂ ਬੱਚੇ ਨੂੰ ਪ੍ਰਿਪੇਅਰ ਕਰਵਾ ਰਹੇ ਹਾਂ ਉਸ ਚੀਜ਼ ਦੇ ਲਈ, ਸੋ ਇਸ ਚੀਜ਼ ਦੇ ਲਈ ਵਰੀਡ ਹੋਣ ਦੀ ਲੋੜ ਨਹੀਂ ਹੈ ਆਈ ਥਿੰਕ ਬੱਚੇ ਨੂੰ। ਇਹਦੇ ਲਈ ਸਪੈਸ਼ਲੀ ਕੋਈ ਸਟਾਫ ਜਿਹੜਾ ਟ੍ਰੇਨ ਕੀਤਾ ਗਿਆ ਲੈਂਗੁਏਜ ਸਕੂਲ ਵੱਲੋਂ ਵੀ ਜਿਹੜਾ ਸਿਰਫ ਇੰਟਰਵਿਊ ਪ੍ਰਿਪੇਅਰ ਕਰਾ ਰਿਹਾ ਜਾਂ ਬੱਚਿਆਂ ਨੂੰ ਇਹਦੇ ਟ੍ਰੇਨਿੰਗ ਦੇਵੇਗਾ? ਜੀ ਜੀ ਬਿਲਕੁਲ ਸਰ, ਮੈਂ ਉਹੀ ਚੀਜ਼ ਕਹਿ ਰਹੀ ਹਾਂ, ਇੱਕ ਡੈਡੀਕੇਟਿਡ ਟੀਮ ਹੈ ਜੋ ਬੱਚਿਆਂ ਦਾ ਇੱਕ ਦਿਨ ਦੇ ਵਿੱਚ 3 ਜਾਂ 4 ਰਾਊਂਡ ਲੈ ਰਹੀ ਹੈ, ਉਸ ਤੋਂ ਬਾਅਦ ਮੈਮ ਆਪ ਵੀ ਉਹਨਾਂ ਦਾ ਇੱਕ ਵਾਰ ਪ੍ਰੈਪਰੇਸ਼ਨ ਦੇਖਣਗੇ, ਅਗਰ ਜ਼ਰੂਰਤ ਪਈ ਤਾਂ ਇੱਕ ਵਾਰ ਸਕਾਈਪ ਸੈਸ਼ਨ ਵੀ ਲੈਣਗੇ, ਸੋ ਦੈਟ ਫੇਸ ਕਰਨ 'ਚ ਬੱਚੇ ਨੂੰ ਕਿਤੇ ਪ੍ਰੋਬਲਮ ਨਾ ਆਵੇ, ਬੱਚੇ ਨੂੰ ਜਿੱਦਾਂ ਕਨਵੀਨੀਅੰਟ ਲੱਗੇਗਾ, ਜਿੰਨੀ ਵਾਰ ਕਨਵੀਨੀਅੰਟ ਲੱਗੇਗਾ ਉਨੀ ਵਾਰ ਕੋਲ ਬੱਚੇ ਨੂੰ ਜਾਏਗੀ। ਜੀ, ਸੋ ਜਿਹੜੀ ਅੱਜ ਗੱਲ ਹੋ ਰਹੀ ਹੈ ਸਾਰੀ ਸਪੋਕਨ ਕਮਿਊਨਿਟੀ ਕਾਲਜ ਦੀ, ਸਪੋਕਨ ਫਾਲਸ ਕਮਿਊਨਿਟੀ ਕਾਲਜ ਦੀ, ਇਹਨੂੰ ਲੈ ਕੇ ਲੈਂਗੁਏਜ ਸਕੂਲ ਆਫ ਇੰਗਲਿਸ਼ ਇੱਕ ਸੈਮੀਨਾਰ ਵੀ ਕਰਾਉਣ ਜਾ ਰਿਹਾ ਜੋ ਕਿ 18 ਤਰੀਕ। ਜੀ ਬਿਲਕੁਲ, ਉਸ ਸੈਮੀਨਾਰ ਬਾਰੇ ਮੈਂ ਚਾਹੂੰਗਾ ਜ਼ਰੂਰ ਥੋੜ੍ਹਾ ਜਿਹਾ ਦੱਸ ਦਿਓ ਕੀ ਐਡਵਾਂਟੇਜ ਰਹੇਗੀ ਬੱਚੇ ਨੂੰ ਉਸ ਸੈਮੀਨਾਰ ਦੇ ਵਿੱਚ ਵਿਜ਼ਿਟ ਕਰਕੇ। ਉਹਦੇ ਵਿੱਚ ਸਰ ਇਸ ਕਾਲਜ ਦੇ ਰਿਪ੍ਰੈਜੈਂਟੇਟਿਵ ਵੀ ਆ ਰਹੇ ਨੇ, ਜੋ ਪ੍ਰੈਜ਼ੀਡੈਂਟ ਨੇ ਉਹ ਆ ਰਹੇ ਨੇ, ਸੋ ਜੋ ਵੀ ਬੱਚੇ ਅਗਰ US ਰਿਲੇਟਿਡ ਉਹਨਾਂ ਦੇ ਦਿਮਾਗ ਦੇ ਵਿੱਚ ਕੁਝ ਵੀ ਡਾਊਟਸ ਨੇ ਖਰਚੇ ਨੂੰ ਲੈ ਕੇ, ਕੋਰਸ ਨੂੰ ਲੈ ਕੇ, ਜਾਂ ਉਹਨਾਂ ਦੀ ਆਪਣੀ ਪ੍ਰੋਫਾਈਲ ਨੂੰ ਲੈ ਕੇ ਕਿ ਉਹ ਕਿੱਥੇ ਫਾਲ ਕਰ ਪਾ ਰਹੇ ਨੇ ਕਿ ਨਹੀਂ, ਵੀਜ਼ਾ ਆ ਸਕਦਾ ਹੈ ਕਿ ਨਹੀਂ, ਉਹ ਸਾਰੇ ਅਗਰ ਡਾਊਟਸ ਹੈ ਤਾਂ ਇੱਕ ਵਾਰ ਆ ਕੇ ਆਪ ਹੀ ਕਾਲਜ ਦੇ ਪ੍ਰੈਜ਼ੀਡੈਂਟ ਨੂੰ ਮਿਲ ਕੇ ਉਹ ਡਾਊਟਸ ਕਲੀਅਰ ਕਰ ਸਕਦੇ ਨੇ। ਜੋ 18th ਨੂੰ ਪੈ ਰਹੀ ਹੈ, 18 ਜੈਨ ਨੂੰ ਸੈਮੀਨਾਰ ਆਪਾਂ ਰਖਵਾ ਰਹੇ ਹਾਂ, ਸੋ ਜੋ ਵੀ ਬੱਚੇ US ਲਈ ਇੰਟਰਸਟਿਡ ਹੈ ਇੱਕ ਵਾਰ LSE ਆ ਕੇ ਜ਼ਰੂਰ ਵਿਜ਼ਿਟ ਕਰੋ। ਪ੍ਰਿੰਕਾ ਜੀ ਕੀ ਕਹਿਣਾ, 18 ਤਰੀਕ ਦਾ ਜਿਹੜਾ ਤੁਹਾਡਾ ਸ਼ੈਡਿਊਲ ਰਹੇਗਾ ਲੈਂਗੁਏਜ ਸਕੂਲ ਆਫ ਇੰਗਲਿਸ਼ ਨਾਲ ਕੀ ਰਹੇਗਾ ਤੇ ਕੀ ਮੈਸੇਜ ਦੇਣਾ ਚਾਹੁੰਦੇ ਵਿਊਅਰਸ ਨੂੰ? ਜੀ, ਜੋ ਵੀ ਆਪਣੇ ਕਿਸੇ ਵੀ ਇਨਕੁਆਇਰੀ ਕਰਨਾ ਚਾਹਤੇ ਹੈ, ਜੋ ਵੀ ਡਾਊਟ ਹੈ US ਐਜੂਕੇਸ਼ਨ ਕੇ ਲਈ, ਸੋ ਆਈ ਥਿੰਕ ਇਟਸ ਅ ਬੈਸਟ ਓਪਰਚੁਨਿਟੀ ਕਮਿਊਨਿਟੀ ਕਾਲਜ ਆਫ ਸਪੋਕੇਨ ਸੇ ਮਿਸ ਟ੍ਰਿਨਾ ਐਲਨ, ਜੋ ਕਿ ਗਲੋਬਲ ਰਿਕਰੂਟਰ ਹੈ ਪੂਰੇ ਕਾਲਜ ਕੀ, ਸੋ ਵੋ ਆ ਰਹੀ ਹੈ, ਆਪ ਉਨਸੇ ਆ ਕੇ ਮਿਲ ਸਕਤੇ ਹੈ, ਆਪਣੇ ਡਾਊਟਸ ਕਲੀਅਰ ਕਰ ਸਕਤੇ ਹੈ, ਐਸੋਸੀਏਟ ਡਿਗਰੀ ਕੇ ਬਾਰੇ ਮੇ, 2+2 ਪ੍ਰੋਗਰਾਮ ਜੈਸੇ ਹਮ ਲੋਗੋ ਕਾ US ਮੇ ਹੋਤਾ ਹੈ, ਐਸੋਸੀਏਟ ਡਿਗਰੀ ਇਜ਼ ਲਾਈਕ ਹਾਫ ਡਿਗਰੀ, ਉਸਕੇ ਬਾਅਦ ਫਿਰ ਆਪ ਬੱਚਾ ਟ੍ਰਾਂਸਫਰ ਕਰ ਸਕਤਾ ਹੈ ਆਪਣੇ ਕ੍ਰੈਡਿਟ ਐਂਡ ਗੋ ਟੂ ਅ ਯੂਨੀਵਰਸਿਟੀ। ਪਾਰਟਨਰ ਯੂਨੀਵਰਸਿਟੀਜ਼ ਕੇ ਬਾਰੇ ਮੇ ਆਪ ਐਜੂਕੇਸ਼ਨ ਲੈਣਾ ਚਾਹਤੇ ਹੈ ਕਿ ਹਮਾਰੀ ਕੌਨ ਸੀ ਪਾਰਟਨਰ ਯੂਨੀਵਰਸਿਟੀ, ਐਗਜ਼ਾਮਪਲ ਗੋਂਗਜ਼ਾਗਾ ਯੂਨੀਵਰਸਿਟੀ, ਵੈਸਟਰਨ ਵਾਸ਼ਿੰਗਟਨ ਯੂਨੀਵਰਸਿਟੀ, ਈਸਟਰਨ ਵਾਸ਼ਿੰਗਟਨ ਯੂਨੀਵਰਸਿਟੀ, ਸੋ ਮਿਸ ਟ੍ਰਿਨਾ ਐਲਨ ਉਸਕੇ ਬਾਰੇ ਮੇ ਆਪਕੋ ਸਮਝਾ ਪਾਏਗੀ, ਆਈ ਵਿਲ ਬੀ ਆਲਸੋ ਅਵੇਲੇਬਲ ਦੇਅਰ ਆਪਕੀ ਹੈਲਪ ਕੇ ਲਈ। 18 ਤਰੀਕ ਟਾਈਮਿੰਗ ਕੀ ਰਹੇਗੀ ਤੁਹਾਡੀ? ਜੀ, ਸਵੇਰ ਦਾ ਟਾਈਮਿੰਗ ਹੈ 10:30 to 12:30 ਕੇ ਬੀਚ ਮੇ, 10:30 to 12:30, 2 ਘੰਟੇ। ਜੀ, ਇਹ 2 ਘੰਟੇ ਵਿੱਚ ਜੇ ਤੁਸੀਂ ਮਿਲਣਾ ਚਾਹੁੰਦੇ ਹੋ ਜੀ, ਅਮਰੀਕਾ ਜਾ ਕੇ ਪੜ੍ਹਨਾ ਚਾਹੁੰਦੇ ਹੋ, 5.5 ਬੈਂਡ ਨੇ, PTE ਕੀਤੀ ਹੈ 3.5 ਲੱਖ ਦੇ ਖਰਚੇ 'ਤੇ, ਬਟ ਉਹ ਵੀ ਆਫਟਰ ਵੀਜ਼ਾ ਜਾਇਆ ਜਾ ਸਕਦਾ। ਅਮਰੀਕਾ ਦੀ ਆਪਸ਼ਨ ਲੈਣਾ ਚਾਹੁੰਦੇ ਹੋ, LSE ਵੱਲੋਂ ਸਰਵਿਸ ਲੈਣੀ ਹੈ ਤਾਂ 18 ਤਰੀਕੇ ਇਹਨਾਂ ਦੇ ਆਫਿਸ ਵਿਜ਼ਿਟ ਕੀਤਾ ਜਾ ਸਕਦਾ, ਅਦਰਵਾਈਜ਼ ਫੋਨ 'ਤੇ ਵੀ ਇਹਨਾਂ ਜ਼ਰੀਏ ਕੋਈ ਵੀ ਇਨਫੋਰਮੇਸ਼ਨ ਤੁਸੀਂ ਲੈਣਾ ਚਾਹੁੰਦੇ ਹੋ ਉਹ ਫਰੀ ਆਫ ਕੋਸਟ ਜਿਹੜੀ ਹੈ ਲਈ ਜਾ ਸਕਦੀ ਹੈ। LSE ਅਲੱਗ ਅਲੱਗ ਸਮੇਂ 'ਤੇ ਅਲੱਗ ਅਲੱਗ ਸਰਵਿਸਿਜ਼ ਤੁਹਾਨੂੰ ਪ੍ਰੋਵਾਈਡ ਕਰਾਉਂਦਾ ਤਾਂ ਕਿ ਤੁਹਾਡੇ ਲਈ ਹਰ ਚੀਜ਼ ਹੈਲਪਫੁਲ ਹੋਏ ਅਤੇ ਤੁਹਾਡੇ ਘਰ ਬੈਠਿਆ ਤੁਹਾਡੇ ਤੱਕ ਇਨਫੋਰਮੇਸ਼ਨ ਹਰ ਪਹੁੰਚਾ ਕੇ ਉਹ ਅਵੇਅਰ ਕਰਨਾ ਚਾਹੁੰਦਾ ਤੁਹਾਨੂੰ। ਸੋ ਸਮਾਂ ਥੋੜ੍ਹਾ ਬਚਿਆ, ਬਟ ਕੈਨੇਡਾ ਨੂੰ ਲੈ ਕੇ ਖਾਸ ਕੀ ਅੱਜ ਨਵਾਂ ਚੱਲ ਰਿਹਾ ਲੈਂਗੁਏਜ ਸਕੂਲ ਆਫ ਇੰਗਲਿਸ਼ ਦੁਆਰਾ? ਸਰ ਕੈਨੇਡਾ ਦੇ ਲਈ ਸਭ ਤੋਂ ਪਹਿਲੀ ਗੱਲ ਜੋ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹਾਂ, ਜੋ ਬੱਚੇ ਇਸ ਟਾਈਮ ਕੈਨੇਡਾ ਦੇ ਵਿੱਚ ਨੇ,
ਜਿਨ੍ਹਾਂ ਨੂੰ ਪ੍ਰੋਬਲਮਸ ਆ ਰਹੀਆਂ ਨੇ ਜਾਂ ਜੋ ਪਹਿਲੇ ਟਾਈਮ ਦੇ ਵਿੱਚ 5.5 ਬੈਂਡ ਤੇ ਨੋਟਲੇਜ਼ਨ 5 ਬੈਂਡ ਤੇ ਉੱਥੇ ਜਾ ਚੁੱਕੇ ਨੇ, ਬਟ ਅੱਜ ਦੇ ਟਾਈਮ ਦੇ ਹਿਸਾਬ ਦੇ ਨਾਲ ਅੱਜ ਜੋ ਸਿਨੈਰੀਓ ਚੱਲ ਰਿਹਾ ਕੈਨੇਡਾ ਦੇ ਵਿੱਚ, ਉਸ ਕਰਕੇ ਜੋ ਵੀ ਇਸ਼ੂਜ਼ ਆ ਰਹੇ ਨੇ ਬੱਚਿਆਂ ਨੂੰ, ਉਹਦੇ ਲਈ ਆਪਾਂ ਇੱਕ ਚੀਜ਼ ਕੀਤੀ ਹੈ ਕਿ ਕੈਨੇਡਾ ਦੇ ਵਿੱਚ ਬਹੁਤ ਜਲਦੀ ਆਪਣਾ ਆਫਿਸ ਓਪਨ ਹੋਣ ਜਾ ਰਿਹਾ ਹੈ, ਉਹਦੇ ਲਈ ਮੈਂ ਬੱਚਿਆਂ ਨੂੰ ਆਹੀ ਚੀਜ਼ ਸ਼ੇਅਰ ਕਰਨਾ ਚਾਹ ਰਹੀ ਹਾਂ, ਜੇ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦਾ ਇਸ਼ੂ ਆ ਰਿਹਾ ਤਾਂ ਉਹ ਕੈਨੇਡਾ ਦੇ ਵਿੱਚ ਸਾਡੇ ਆਫਿਸ ਨੂੰ ਸਾਡੇ ਆਫਿਸ ਵਿਜ਼ਿਟ ਕਰ ਸਕਦੇ ਨੇ ਅਤੇ ਆਪਣੇ ਸੋਲਿਊਸ਼ਨਸ ਲੈ ਸਕਦੇ ਨੇ। ਅਤੇ ਲੈਂਗੁਏਜ ਸਕੂਲ ਦੇ ਆਫਿਸ ਜਿਹੜੇ ਨੇ ਲੈਂਗੁਏਜ ਸਕੂਲ ਆਫ ਇੰਗਲਿਸ਼ ਦੇ, ਉਹ ਹੁਣ ਅਲੱਗ ਅਲੱਗ ਹੋਰ ਸ਼ਹਿਰਾਂ ਦੇ ਵਿੱਚ ਵੀ ਓਪਨ ਹੋਣ ਜਾ ਰਹੇ ਨੇ। ਜੀ ਜੀ ਜੀ, ਖੰਨੇ ਲਈ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਖੰਨੇ ਦੇ ਵਿੱਚ ਬਹੁਤ ਜਲਦੀ ਉੱਥੇ ਓਪਨਿੰਗ ਹੋ ਰਹੀ ਹੈ, ਉਹਦੇ ਲਈ ਵੀ ਡੈਫੀਨੇਟਲੀ ਤੁਹਾਡੇ ਨਾਲ ਐਡਰੈਸ ਵਗੈਰਾ ਸਾਰਾ ਕੁਝ ਸ਼ੇਅਰ ਕਰਾਂਗੇ, ਜਿੱਦਾਂ ਹੀ ਓਪਨਿੰਗ ਹੁੰਦੀ ਹੈ ਤੁਹਾਨੂੰ ਇਨਫੋਰਮ ਕਰਾਂਗੇ, ਉਹ ਬਹੁਤ ਜਲਦੀ ਇਹ ਗੁੱਡ ਨਿਊਜ਼ ਤੁਹਾਡੇ ਨਾਲ ਸਾਹਮਣੇ ਆ ਜਾਏਗੀ ਤੁਹਾਡੇ। ਲੈਂਗੁਏਜ ਸਕੂਲ ਆਫ ਇੰਗਲਿਸ਼ ਦੇ ਹਰਿਆਣਾ ਵਿੱਚ ਵੀ ਆਫਿਸ ਓਪਨ ਹੋਣ ਜਾ ਰਹੇ ਜੀ, ਜਿਹੜਾ ਯਮੁਨਾ ਨਗਰ ਨੇੜੇ ਬਰਾੜਾ ਹੈ। ਸੋ ਬੜੀ ਜਲਦੀ ਲੈਂਗੁਏਜ ਸਕੂਲ ਆਫ ਇੰਗਲਿਸ਼ ਆਪਣੀ ਐਕਸਪੈਂਸ਼ਨ ਕਰਨ ਜਾ ਰਿਹਾ, ਜੋ ਕਿ ਤੁਹਾਡੇ ਲਈ ਹੈਲਪਫੁਲ ਹੋ ਸਕਦੀ ਹੈ। ਬਟ 18 ਤਰੀਕ ਤੁਸੀਂ USA ਦੀ ਕੋਈ ਵੀ ਇਨਫੋਰਮੇਸ਼ਨ ਹੈ ਇਹਨਾਂ ਦੇ ਆਫਿਸ ਵਿਜ਼ਿਟ ਕਰਕੇ ਜਾਂ ਫੋਨ ਕਾਲ ਜ਼ਰੀਏ ਲੈ ਸਕਦੇ ਹੋ। 2 ਘੰਟੇ ਦਾ ਹੀ ਸਿਰਫ ਸੈਮੀਨਾਰ ਰਹੇਗਾ, ਉਹਦੇ 'ਚ ਪ੍ਰੋਪਰਲੀ ਤੁਸੀਂ ਇੰਟਰਨੈਸ਼ਨਲ ਟ੍ਰੇਨਰ ਐਲਨ ਨੂੰ ਮਿਲ ਕੇ, ਜਿਹੜੇ ਉਹਨਾਂ ਦੇ ਇੰਟਰਨੈਸ਼ਨਲ ਗਲੋਬਲੀ ਰਿਕਰੂਟਰ ਨੇ, ਇਨਫੋਰਮੇਸ਼ਨ ਜਿਹੜੀ ਹੈ ਪ੍ਰੋਪਰਲੀ ਲੈ ਸਕਦੇ ਹੋ। ਪ੍ਰਿੰਕਾ ਜੀ ਵੀ ਹਾਜ਼ਰ ਰਹਿਣਗੇ, ਕੋਈ ਵੀ ਦਿੱਕਤ ਹੈ ਤੁਸੀਂ ਉੱਥੇ ਪਹੁੰਚ ਕੇ ਫ੍ਰੀ ਆਫ ਕੋਸਟ ਕਾਉਂਸਲਿੰਗ ਅਸੈਸਮੈਂਟ ਦੀ ਸਰਵਿਸ ਜਿਹੜੀ ਹੈ ਉਹ ਲੈ ਸਕਦੇ ਹੋ। ਮੈਂ ਹੁਣ ਜਿਵੇਂ ਗੱਲ ਕਰ ਰਿਹਾ ਸੀ ਤੁਹਾਡੇ ਨਾਲ ਵੀ LSC ਵੱਲੋਂ ਅਲੱਗ ਅਲੱਗ ਸਮੇਂ 'ਤੇ ਜਿਹੜੀ ਕੋਸ਼ਿਸ਼ ਰਹਿੰਦੀ ਹੈ ਹਰ ਇੱਕ ਬੱਚੇ ਨੂੰ ਅਵੇਅਰ ਕਰਨ ਦੀ, ਇੱਕ ਛੋਟੀ ਜਿਹੀ ਕੋਸ਼ਿਸ਼ ਅਸੀਂ ਜਿਹੜੀ ਕੀਤੀ ਸੀ ਆਪਣੇ ਸ਼ੋਅ ਵੱਲੋਂ ਵੀ, ਜੋ ਕਿ ਲੈਂਗੁਏਜ ਸਕੂਲ ਆਫ ਇੰਗਲਿਸ਼ ਨੇ ਪ੍ਰੋਵਾਈਡ ਕਰਾਈ, ਕੈਨੇਡਾ ਤੋਂ ਆਏ ਗੈਸਟ ਸੁੱਖੀ ਬਾੜ ਜੀ ਨਾਲ ਇੱਕ ਇੰਟਰਵਿਊ ਕਰਕੇ ਕੈਨੇਡਾ ਵਾਲੇ ਬੱਚਿਆਂ ਦੀ ਪ੍ਰੋਬਲਮਸ, ਜਿਹਦੇ ਕਰਕੇ ਲੈਂਗੁਏਜ ਸਕੂਲ ਆਫ ਇੰਗਲਿਸ਼ ਇੱਕ ਸਟੈਪ ਲੈਣ ਜਾ ਰਿਹਾ ਜੀ, ਆਪਣਾ ਆਫਿਸ ਖੋਲ੍ਹ ਰਹੇ ਨੇ ਉੱਥੇ, ਉਹ ਪ੍ਰੋਬਲਮਸ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਜਿਹੜੇ ਕੈਨੇਡਾ ਜਾ ਕੇ ਬੱਚੇ ਪੜ੍ਹ ਰਹੇ ਨੇ ਉਹ ਪ੍ਰੋਬਲਮਸ ਕੀ ਫੇਸ ਕਰ ਰਹੇ ਨੇ ਅਤੇ ਉਹਦੇ ਰੀਜ਼ਨ ਕੀ ਨੇ, ਮੈਂ ਉਹ ਵੀ ਚਾਹੂੰਗਾ ਟੈਕਨੀਕਲ ਟੀਮ ਜਿਹੜੀ ਸਾਡੀ ਗੱਲਬਾਤ ਹੋਈ ਹੈ 5-7 ਮਿੰਟ ਦੀ ਉਹ ਤੁਹਾਡੇ ਅੱਗੇ ਜ਼ਰੂਰ ਸ਼ੇਅਰ ਕਰੇ। ਆਓ ਸੁਣਾਉਂਦੇ ਹਾਂ ਜੀ ਸੁੱਖੀ ਬਾੜ ਜੀ ਦੀ ਗੱਲਬਾਤ। ਸਤਿ ਸ਼੍ਰੀ ਅਕਾਲ ਜੀ। ਅਕਸਰ ਅਸੀਂ ਦੇਖਦੇ ਹਾਂ ਕਿ ਪੰਜਾਬ ਤੋਂ ਬਹੁਤ ਸਾਰੇ ਲੋਕ ਖਾਲੀ ਹੱਥੀਂ ਕੈਨੇਡਾ ਜਾਂਦੇ ਨੇ ਮਿਹਨਤ ਲਈ, ਕਿਉਂਕਿ ਅਸੀਂ ਕੁਛ ਵੀ ਲੈ ਕੇ ਨਹੀਂ ਜਾ ਸਕਦੇ ਇੱਥੋਂ, ਪਾਸਪੋਰਟ ਤੋਂ ਇਲਾਵਾ ਬਾਕੀ ਛੋਟੀ ਮੋਟੀਆਂ ਨਿੱਕ ਸੁੱਕ ਹੁੰਦੀਆਂ। ਬਹੁਤ ਸਾਰੇ ਲੋਕਾਂ ਨੇ ਝੋਲੀਆਂ ਭਰ ਕੇ ਇਕੱਲੇ ਡਾਲਰ ਦੀ ਨਹੀਂ, ਪੈਸਿਆਂ ਦੀ ਨਹੀਂ, ਪਿਆਰ ਮੁਹੱਬਤ ਦੀਆਂ ਵੀ ਵਾਪਸੀ ਜਿਹੜੀ ਆਪਣੇ ਵਤਨ ਦੀ ਕੀਤੀ ਹੈ। ਉਹਨਾਂ ਦੇ ਵਿੱਚੋਂ ਇੱਕ ਨਾਮ ਹੈ ਸੁੱਖੀ ਬਾੜ ਜੀ, ਜਿਹਨਾਂ ਨੂੰ ਅਸੀਂ ਅਕਸਰ ਵੱਖ ਵੱਖ ਚੈਨਲਾਂ ਦੇ ਜ਼ਰੀਏ, ਰੇਡੀਓ, TV ਮਾਧਿਅਮ ਦੇ ਜ਼ਰੀਏ ਮਿਲਦੇ ਹਾਂ। ਉਹਨਾਂ ਦੀ ਪਛਾਣ ਕੇਵਲ ਇਹ ਨਹੀਂ ਹੈ ਕਿ ਵਿਦੇਸ਼ ਜਾ ਕੇ ਉਹਨਾਂ ਨੇ ਪੈਸਾ ਕਮਾਇਆ ਅਤੇ ਵਾਪਸ ਆਏ, ਉਹਨਾਂ ਦੀ ਪਛਾਣ ਇਹ ਵੀ ਹੈ ਕਿ ਉਹਨਾਂ ਨੇ ਇੱਕ ਪੰਜਾਬੀ ਸਾਹਿਤ ਅਤੇ ਸੱਭਿਆਚਾਰ ਲਈ ਜਿਹੜੀ ਹੈ ਇੱਕ ਪੰਜਾਬ ਭਵਨ ਦਾ ਨਿਰਮਾਣ ਕੀਤਾ, ਸੰਸਥਾਪਕ ਬਣੇ, ਉਸ ਦੇ ਨਾਲ ਨਾਲ ਸਮਾਜ ਸੇਵੀ, ਔਰ ਜਿਹੜਾ ਉਹਨਾਂ ਦਾ ਕੇਂਦਰੀ ਨੁਕਤਾ ਹੈ ਜਿਹੜਾ ਅੱਜ ਦਾ ਉਹ ਸਾਡਾ ਇਹ ਹੈ ਕਿ ਜਿਹੜੇ ਬੱਚੇ ਇਸ ਵਕਤ ਕਾਹਲੀ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ, ਖਾਸ ਕਰ ਕੈਨੇਡਾ ਜਾ ਰਹੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ, ਕਿਸ ਤਰ੍ਹਾਂ ਦਾ ਉੱਥੇ ਸਮਾਜ ਹੈਗਾ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਬਾਠ ਸਾਹਿਬ ਉਹਨਾਂ ਨੇ ਲਗਭਗ 40-50 ਸਾਲ ਤੋਂ ਉੱਥੋਂ ਦੇ ਹਰ ਜ਼ਰੇ ਹਰ ਚੱਪੇ ਨੂੰ ਗਾਇਆ, ਹਰ ਚੀਜ਼ ਨੂੰ ਉਹ ਸਮਝਦੇ ਨੇ। ਸੋ ਸਾਡਾ ਅੱਜ ਦਾ ਜਿਹੜਾ ਮੁੱਖ ਮੁੱਦਾ ਹੈਗਾ ਕਿ ਬਾਠ ਸਾਹਿਬ ਉਹਨਾਂ ਤੋਂ ਇੱਕ ਸੇਧ ਲਈਏ, ਪੰਜਾਬ ਦੇ ਵਿੱਚ ਆਏ ਹੋਏ ਨੇ, ਇੱਕ ਮੈਸੇਜ ਜਿਹੜਾ ਹੈਗਾ ਉਹਨਾਂ ਦਾ 5-7 ਮਿੰਟ ਦਾ ਤੁਹਾਡੇ ਤੱਕ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਬਾਠ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਜੀ। ਰਣਵੀਰ ਜੀ, ਪਹਿਲਾਂ ਤੁਹਾਨੂੰ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵੱਡੀ ਤਾਦਾਦ ਦੇ ਵਿੱਚ ਬਾਠ ਸਾਹਿਬ ਬਹੁਤ ਬੱਚੇ ਜਾ ਰਹੇ ਨੇ, ਤੁਹਾਡੇ ਯਾਦ ਹੋਣਗੇ ਉਹ ਦਿਨ ਜਦੋਂ 40 ਸਾਲ ਪਹਿਲਾਂ ਵੀ ਲੋਕ ਪੜ੍ਹਨ ਜਾਂਦੇ ਸੀ, 20 ਸਾਲ ਪਹਿਲਾਂ ਵੀ ਜਾਂਦੇ ਸੀ। ਅੱਜ ਪੰਜਾਬ ਦੇ ਵਿੱਚ ਐਡਵਰਟੀਜ਼ਮੈਂਟ ਦਾ ਬਹੁਤ ਬੋਲਬਾਲਾ, ਬੜੇ ਬੱਚੇ ਗੁੰਮਰਾਹ ਹੁੰਦੇ ਨੇ, ਸਬਜ਼ ਬਾਗ ਦਿਖਾਏ ਜਾਂਦੇ ਨੇ। ਅਸੀਂ ਇਹ ਨਹੀਂ ਕਹਿ ਰਹੇ ਕਿ ਕੈਨੇਡਾ 'ਚ ਕੁਛ ਨਹੀਂ ਹੈ, ਬਟ ਕਿਹੜੀਆਂ ਗੱਲਾਂ ਜਿਹੜੀਆਂ ਤੁਸੀਂ ਸਮਝਦੇ ਹੋ ਸਟੂਡੈਂਟਸ ਨੂੰ ਧਿਆਨ ਰੱਖਣੀ ਚਾਹੀਦੀ? ਦੇਖੋ ਜੀ, ਪਹਿਲਾਂ ਤਾਂ ਮੈਂ ਜਿਹੜੇ ਬੱਚੇ ਬਾਹਰ ਜਾਣਾ ਚਾਹੁੰਦੇ ਨੇ, ਮੈਂ ਇਹ ਨਹੀਂ ਕਹਿ ਰਿਹਾ ਵੀ ਤੁਸੀਂ ਜਾਓ ਜਾਂ ਨਾ ਜਾਓ ਜੀ, ਪਰ ਜੋ ਮੈਂ ਕੈਨੇਡਾ ਦੇ ਵਿੱਚ ਰਹਿ ਕੇ ਡੇਲੀ ਵਿਚਰਦਾ ਥੋੜ੍ਹਾ ਵਾਲਾ ਸਮਾਜ ਦੇ ਵਿੱਚ ਲੋਕਾਂ ਦੀਆਂ ਲੋੜਾਂ ਨੂੰ ਮਹਿਸੂਸ ਕਰਦੇ ਹੋਏ ਮਦਦ ਕਰਨ ਦੀ ਕੋਸ਼ਿਸ਼ ਵੀ ਕਰਦਾ, ਅਕਸਰ ਸਾਡੇ ਪੰਜਾਬ ਦੇ ਵਿੱਚੋਂ ਜਦੋਂ ਬੱਚੇ ਜਾ ਰਹੇ ਨੇ ਉਹ ਹੋਮਵਰਕ ਨਹੀਂ ਕਰ ਰਹੇ ਹੈਗੇ ਜੀ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਆਪਣੇ ਆਪ ਨੂੰ ਵੈਲਿਊਏਟ ਨਹੀਂ ਕਰਦੇ ਹੈਗੇ, ਮੇਰਾ ਬਾਹਰਲੇ ਮੁਲਕ ਜਾਣਾ ਕਿੰਨਾ ਜ਼ਰੂਰੀ ਹੈ ਅਤੇ ਕਿੰਨੀ ਮੇਰੀ ਅਫੋਰਡਬਿਲਿਟੀ ਹੈ, ਅਤੇ ਉੱਥੇ ਜਾ ਕੇ ਜਿਹੜੇ ਮੈਨੂੰ ਚੈਲੰਜ ਆਉਣਗੇ ਉਹਨਾਂ ਲਈ ਉਹ ਅਵੇਅਰ ਨਹੀਂ ਹੁੰਦੇ ਹੈਗੇ, ਉਮਰਾਂ ਛੋਟੀਆਂ ਹੁੰਦੀਆਂ ਨੇ, ਤਜਰਬਾ ਘੱਟ ਹੁੰਦਾ ਹੈ ਜੀ, ਅਤੇ ਫਿਰ ਉਹ ਜਾ ਕੇ ਉੱਥੇ ਸਫ਼ਰ ਕਰਦੇ ਨੇ। ਬਟ ਸਰ ਜਦੋਂ ਉੱਥੇ ਪਹੁੰਚਦੇ ਨੇ ਤੁਹਾਡਾ ਅਕਸਰ ਇਹ ਪੂਰੇ ਪੰਜਾਬੀਆਂ ਨੂੰ ਪਤਾ ਹੈ, ਹੁਣ ਬਹੁਤ ਸਾਰੇ ਲੋਕਾਂ ਨੂੰ ਪੰਜਾਬ ਭਵਨ ਕਰਕੇ ਜਾਂ ਹੋਰ ਸਾਰੀਆਂ ਐਕਟੀਵਿਟੀਜ਼ ਕਰਕੇ ਜਾਂ ਪੰਜਾਬ ਤੋਂ ਇਲਾਵਾ ਕੈਨੇਡਾ ਦੇ ਵਿੱਚ ਸੁੱਖੀ ਬਾਠ ਮੋਟਰਸ ਦੇ ਨਾਮ 'ਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਤੁਸੀਂ ਪੂਰੇ ਕੈਨੇਡਾ 'ਚ ਫੇਮਸ ਹੋ, ਬਹੁਤ ਸਾਰੇ ਬੱਚੇ ਤੁਹਾਡੇ ਕੋਲ ਜਾਂਦੇ ਨੇ ਜਿਨ੍ਹਾਂ ਨੂੰ ਕਿਤੇ ਜ਼ਰੂਰਤ ਹੁੰਦੀ ਹੈ ਗਾਹੇ ਵਗਾਹੇ, ਹੈ ਨਾ ਜੀ, ਤੁਸੀਂ ਵੀ ਮੇਰਾ ਖਿਆਲ ਸਪੋਰਟ ਕਰਦੇ ਹੋ ਸਟੂਡੈਂਟਸ ਦੀ? ਹਾਂਜੀ ਜੀ, ਮੈਂ ਸੋਸ਼ਲ ਵਰਕ ਕਰ
ਪੰਜਾਬੀ 'ਚ ਕਹਿੰਦੇ ਢਿੱਡ ਹੌਲਾ ਹੀ ਕਰ ਲੈਣਾ ਜੀ, ਉਹਨਾਂ ਨੂੰ ਡਾਇਰੈਕਸ਼ਨ ਦੇ ਦੇਣੀ, ਫਿਰ ਕਿਤੇ ਨਾ ਕਿਤੇ ਕਹਿ ਕਹਾ ਕੇ ਕਿਸੇ ਨੂੰ ਮਾੜੀ ਮੋਟੀ ਛੋਟੀ ਮੋਟੀਆਂ ਜੋਬ ਦਾ ਜਿਹੜੇ 20 ਘੰਟੇ ਉਹਨਾਂ ਨੂੰ ਮਿਲਦੇ ਨੇ, ਇੱਦਾਂ ਦੇ ਉਪਰਾਲੇ ਮੈਂ ਵੈਸੇ ਕਰਦਾ ਰਹਿੰਦਾ ਇਨਸਾਨੀਅਤ ਨਾਤੇ ਮੈਂ ਕੋਸ਼ਿਸ਼ ਕਰ। ਬਟ ਸਰ 2 ਮਿੰਟ ਮੈਂ ਚਾਹੂੰਗਾ, ਸਮਾਂ ਤੁਹਾਡੇ ਕੋਲ ਅੱਜ ਘੱਟ ਆ ਸੀ, ਬਾਠ ਸਾਹਿਬ ਨੂੰ ਬਹੁਤ ਮੁਸ਼ਕਲ ਦੇ ਨਾਲ ਰੋਕਿਆ ਕਿ 5 ਮਿੰਟ ਸਾਡੇ ਕੋਲ ਸਟੂਡੀਓ ਦੇ ਵਿੱਚ ਆ ਕੇ ਜਾਓ। ਪੰਜਾਬ ਭਵਨ ਦਾ ਜਿਹੜਾ ਬੋਲਬਾਲਾ ਇਸ ਵਕਤ ਪੂਰੀ ਦੁਨੀਆ ਦੇ ਵਿੱਚ ਵਿਸ਼ਵ 'ਚ ਹੈ, ਆਸਟ੍ਰੇਲੀਆ, ਨਿਊਜ਼ੀਲੈਂਡ ਵਗੈਰਾ ਦੇ ਵਿੱਚ ਤੁਸੀਂ ਵੀ ਜਿਹੜੀ ਹੈਗੀ ਫੇਰੀਆਂ ਪਾ ਰਹੇ ਹੋ। ਪੰਜਾਬ ਦੇ ਵਿੱਚ ਵੱਖ ਵੱਖ ਵਿੱਦਿਅਕ ਅਦਾਰੇ, ਪੰਜਾਬ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ, ਅਤੇ 16-17 ਤਰੀਕ ਨੂੰ ਤੁਹਾਡਾ ਇੱਕ ਫੰਕਸ਼ਨ ਵੀ ਹੈ ਮੇਰੇ ਖਿਆਲ। ਇੱਕ ਵਿਦਿਆਰਥੀ ਜਿਹੜਾ ਹੈਗਾ, ਇੱਕ ਸਾਹਿਤਕ ਪ੍ਰੇਮੀ ਹੈ, ਇੱਕ ਜਿਹੜਾ ਸੱਭਿਆਚਾਰਕ ਪ੍ਰੇਮੀ ਹੈ, ਇੱਕ ਜਿਹੜਾ ਪੰਜਾਬ ਨੂੰ ਪਿਆਰ ਕਰਦਾ, ਉਹ ਤੁਹਾਡੇ ਨਾਲ ਕਿਵੇਂ ਜੁੜ ਸਕਦਾ ਹੈ ਔਰ ਕੀ ਕਿਸ ਮਕਸਦ ਨਾਲ ਜੁੜ ਸਕਦਾ? ਦੇਖੋ ਜੀ, ਜਿਹੜਾ ਪੰਜਾਬ ਭਵਨ ਦਾ ਨਿਰਮਾਣ ਸਿਰਫ ਇਸ ਕਰਕੇ ਨਹੀਂ ਹੋਇਆ ਵੀ ਉੱਥੇ ਸਿਹਤ ਦੀ ਗੱਲ ਹੋਵੇ ਜੀ, ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ, ਉੱਥੇ ਅਸੀਂ ਸਮਾਜਿਕ ਰੀਤੀਆਂ ਦੀ ਗੱਲ ਕਰਦੇ ਹਾਂ, ਅਸੀਂ ਹੈਲਥ ਦੀ ਗੱਲ ਕਰਦੇ ਹਾਂ, ਅਸੀਂ ਸਪੋਰਟਸ ਦੀ ਗੱਲ ਕਰਦੇ ਹਾਂ, ਅਤੇ ਜਿਹੜਾ ਯੂਥ ਹੈ, ਯੂਥ ਨੂੰ ਮੈਂ ਜੋੜਨ ਦੀ ਬੜੀ ਕੋਸ਼ਿਸ਼ ਕਰ ਰਿਹਾ ਹੈਗਾ ਆ, ਅਤੇ ਉਹਦੇ ਵਿੱਚ ਜਿਹੜਾ ਸਭ ਤੋਂ ਬੈਸਟ ਤਰੀਕਾ ਤਾਂ ਇਹ ਆ, ਪਹਿਲੇ ਤਾਂ ਪੰਜਾਬ ਭਵਨ.ca ਤੇ ਤੁਸੀਂ ਲੌਗ ਕਰਕੇ ਸਾਨੂੰ ਸਾਰਾ ਕੁਝ ਚੈੱਕ ਕਰ ਸਕਦੇ ਹੈਗੇ ਹੋ, ਉਹਦੇ ਮੈਂਬਰ ਵੀ ਬਣ ਸਕਦੇ ਹੋ, ਉਹਦੇ ਉੱਤੇ ਜਦੋਂ ਤੁਸੀਂ ਉਹਦੇ ਮੈਂਬਰ ਬਣ ਜਾਂਦੇ ਹੋ ਤਾਂ ਸਾਡੇ ਉਸ ਪੰਜਾਬ ਭਵਨ ਦਾ ਜਿਹੜਾ ਅਸਲੀ ਸਾਡਾ ਰੋਲ ਅਸੀਂ ਅਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਹਾਡੇ ਦੁੱਖ ਸੁੱਖ ਦੇ ਵਿੱਚ ਜਿੰਨੇ ਕੁ ਯੋਗੇ ਅਸੀਂ ਹੈਗੇ ਹਾਂ ਜੀ, ਅਸੀਂ ਸੱਚ ਜਾਣਿਆ ਜਦੋਂ ਬੱਚੇ ਉੱਥੇ ਗਏ ਅਲੋਨ ਨੇ, ਫਾਈਨੈਂਸ਼ੀਅਲ ਇਸ਼ੂ ਨੇ, ਸਟ੍ਰੈਸ ਵਿੱਚ ਨੇ, ਉਹਨਾਂ ਲਈ ਮੈਂ ਬੜਾ ਦਰਦ ਰੱਖਦਾ ਦਿਲ ਦੇ ਵਿੱਚ ਵੀ ਕਦੀ ਉਹਨਾਂ ਨੂੰ ਮੁਸ਼ਕਲ ਨਾ ਆਏ। ਅਸੀਂ ਕੋਸ਼ਿਸ਼ ਕਰਾਂਗੇ, ਜਦੋਂ ਬਾਠ ਸਾਹਿਬ ਦੀ ਹਰ 3 ਮਹੀਨੇ ਬਾਅਦ ਫੇਰੀ ਹੁੰਦੀ ਹੈ ਪੰਜਾਬ ਦੇ ਵਿੱਚ ਵੱਖ ਵੱਖ ਸਾਹਿਤਕ, ਸੱਭਿਆਚਾਰਕ, ਸਮਾਜਿਕ, ਸਪੋਰਟਸ ਨਾਲ ਰਿਲੇਟਡ ਐਕਟੀਵਿਟੀਜ਼ ਦੇ ਵਿੱਚ ਇਹ ਭਾਗ ਲੈ ਰਹੇ ਨੇ, ਬੜੀ ਉਤਸੁਕਤਾ ਦੇ ਨਾਲ ਲੋਕ ਮਿਲਦੇ ਨੇ, ਪਿਆਰ ਹੁੰਗਾਰਾ ਮਿਲ ਰਿਹਾ। ਅਸੀਂ ਚਾਹਾਂਗੇ ਕਿ ਤੁਸੀਂ ਵੀ ਇਹਨਾਂ ਦੇ ਨਾਲ ਜ਼ਰੂਰ ਜੁੜੋ, ਮੈਂਬਰ ਬਣੋ, ਕਿਉਂਕਿ ਪਿਆਰ ਮੁਹੱਬਤ ਦਾ ਸੁਨੇਹਾ ਜਿਹੜਾ, ਸਦਭਾਵਨਾ ਦਾ ਸੁਨੇਹਾ, ਉਹ ਕੈਨੇਡਾ ਤੋਂ ਚੱਲ ਕੇ ਪੰਜਾਬ 'ਚ ਆ ਰਿਹਾ। ਇਹਨਾਂ ਦਾ ਇੱਕ ਨਾਰਾ, ਨਾ ਨੋਟ ਨਾ ਵੋਟ, ਨਾ ਪੈਸੇ ਇਕੱਠੇ ਕਰਨੇ ਨੇ, ਨਾ ਰਾਜਨੀਤੀ 'ਚ ਆਉਣਾ, ਨਾ ਵੋਟਾਂ ਚਾਹੀਦੀਆਂ ਨੇ। ਸੋ ਸਾਨੂੰ ਇਸ ਤਰ੍ਹਾਂ ਦੇ ਇੱਕ ਸਮਾਜ ਸੇਵੀ ਲੋਕਾਂ ਦੀ ਲੋੜ ਹੈਗੀ ਹੈ। ਪੰਜਾਬ ਭਵਨ ਸਰੀ ਦਾ ਉਹ ਸਿਰਮੌਰ ਅਦਾਰਾ ਹੈ ਜਿਹਨੇ ਕਿ ਹਰ ਤਰ੍ਹਾਂ ਦੇ ਲੋਕ, ਚਾਹੇ ਸਮਾਜ ਸੇਵਾ ਕਰਨ ਵਾਲੇ ਨੇ, ਚਾਹੇ ਸਾਹਿਤ ਨੂੰ ਪ੍ਰੇਮ ਕਰਨ ਵਾਲੇ ਨੇ, ਪੰਜਾਬੀ ਭਾਸ਼ਾ ਨੂੰ ਕਰਨ ਵਾਲੇ ਨੇ, ਸਿੰਗਰਸ ਨੇ, ਕਿਸੇ ਵੀ ਤਰ੍ਹਾਂ ਦੇ ਨੇ, ਉੱਥੇ ਫ੍ਰੀ ਆਫ ਕੋਸਟ ਜਿਹੜੇ ਲੋਕ ਨੇ ਆਪਣਾ ਸੈਮੀਨਾਰ ਜਿਹੜਾ ਪ੍ਰੋਗਰਾਮ ਕਰ ਸਕਦੇ ਨੇ। ਸੋ ਵਟਸਐਪ ਚੱਲਦੇ ਚੱਲਦੇ ਕੁਛ ਇਸ ਜਨਵਰੀ ਦੇ ਟ੍ਰਿਪ ਦੇ ਵਿੱਚੋਂ ਸਾਡੇ ਦਰਸ਼ਕਾਂ ਲਈ ਖਾਸ ਸੁਨੇਹਾ। ਹਾਂਜੀ ਜੀ, ਬੜਾ ਜਿਵੇਂ ਭਰਿਆ ਟ੍ਰਿਪ ਹੈਗਾ ਆ, ਵੈਸੇ ਅੱਜ ਵੀ ਮੈਂ ਹੁਣ ਲੁਧਿਆਣੇ ਜਾਣਾ ਹੈ, ਮੈਂ ਜਿਹੜੀ ਕਾਨਫਰੰਸ ਹੋ ਰਹੀ ਆ 16-17 ਵਾਲੀ ਜੀ, ਉਹਦੇ ਬਾਰੇ 'ਚ ਮੈਂ ਜ਼ਰੂਰ ਆਪਣੇ ਇੱਥੇ ਦੇ ਜਿੰਨੇ ਵੀ ਵਸ਼ਿੰਦੇ ਨੇ ਉਹਨਾਂ ਨੂੰ ਮੈਂ ਕਹਾਂਗਾ ਕਿ ਉਹ ਪੰਜਾਬ ਭਵਨ ਕੈਨੇਡਾ ਅਤੇ ਗੁਜਰਾਂਵਾਲਾ ਖਾਲਸਾ ਕਾਲਜ ਦੇ ਸਹਿਯੋਗ ਨਾਲ ਅਸੀਂ ਉਹਨੂੰ ਕਰਾ ਰਹੇ ਹਾਂ। ਅਸੀਂ ਇੱਥੇ ਦੇ ਬਹੁਤ ਸਾਰੇ ਵਿੱਦਿਅਕ ਅਦਾਰਿਆਂ ਦੇ ਨਾਲ ਅਸੀਂ ਸੰਧੀ ਕੀਤੀ ਹੋਈ ਹੈ ਵੀ ਅਸੀਂ ਰਲ ਮਿਲ ਕੇ ਇਵੈਂਟਸ ਕਰਾਵਾਂਗੇ, ਅਤੇ ਇਹ ਸਾਡਾ ਪੰਜਾਬ ਭਵਨ ਦਾ ਪਹਿਲਾ, ਵੈਸੇ ਪੰਜਾਬ ਦੇ ਵਿੱਚ ਸਾਡਾ ਇਹ ਇਕੱਠੇ ਹੋ ਕੇ ਸਮਾਗਮ ਕਰ ਰਹੇ ਨੇ ਜੀ। ਉਹਦਾ ਵਿਸ਼ਾ ਵੀ ਹੈ ਜਿਹੜਾ ਪ੍ਰਦੇਸ਼ਾਂ ਦੇ ਵਿੱਚ ਸਾਹਿਤ ਦੀ ਪ੍ਰਫੁੱਲਤਾ ਦੇ ਬਾਰੇ, ਅਤੇ ਮੈਂ ਚਾਹੂੰਗਾ ਵੀ ਸਰੋਤਿਆਂ ਦੇ ਵਿੱਚ ਲੁਧਿਆਣੇ ਦੇ ਵਿੱਚ ਜੇ ਤੁਸੀਂ ਹੋਵੋ ਤਾਂ ਉਸ ਦਿਨ ਨੂੰ 10-5 ਵਜੇ ਤਾਈਂ ਦੋਨੇ ਦਿਨ ਉਹ ਇਵੈਂਟਸ ਹੋਏਗਾ, ਜਿਹਦੇ ਵਿੱਚ ਬਾਹਰ ਦੀਆਂ ਬਹੁਤ ਗੱਲਾਂ ਕੀਤੀਆਂ ਜਾਣਗੀਆਂ, ਸਿਹਤ ਦੀ ਤਾਂ ਗੱਲ ਹੋਏਗੀ, ਨਾਲ ਹੋਰ ਵੀ ਇਸ਼ੂਆਂ 'ਤੇ ਵੀ ਚਰਚਾ ਹੋਏਗੀ ਜੀ। ਵਟਸਐਪ ਸਟੂਡੀਓ ਦੇ ਵਿੱਚ ਆਉਣ ਲਈ ਸਪੈਸ਼ਲੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਔਰ ਦਰਸ਼ਕਾਂ ਨੂੰ ਵੀ ਮੈਂ ਇੱਕ ਸਪੈਸ਼ਲ ਸੁਨੇਹਾ ਦੇਣਾ ਚਾਹੂੰਗਾ ਕਿ ਬਾਠ ਸਾਹਿਬ ਜਿਸ ਤਰ੍ਹਾਂ ਮੈਂ ਵਾਰ ਵਾਰ ਜ਼ਿਕਰ ਕਰ ਚੁੱਕਿਆ, ਸਮਾਜ ਸੇਵਾ, ਬਿਜ਼ਨਸ, ਵਪਾਰ, ਕਾਰੋਬਾਰ ਦੇ ਨਾਲ ਨਾਲ ਪੰਜਾਬ ਭਵਨ ਨੂੰ ਐਸਾ ਇੱਕ ਮੀਲ ਪੱਥਰ ਸਾਬਤ ਕਰ ਦਿੱਤਾ ਜਿੱਥੇ ਪੰਜਾਬੀਆਂ ਦਾ ਇੱਕ ਪੂਰਾ ਕੇਂਦਰ ਬਿੰਦੂ ਬਣ ਗਿਆ, ਹਰ ਤਰ੍ਹਾਂ ਦੀ ਗੱਲ ਆਪਾਂ ਉੱਥੇ ਜਾ ਕੇ ਰੱਖ ਸਕਦੇ ਹਾਂ। ਪਰ ਸਾਡਾ ਵੀ ਹੁਣ ਫਰਜ਼ ਬਣਦਾ ਕਿ ਅਸੀਂ ਵੀ ਬਾਠ ਸਾਹਿਬ ਦੇ ਨਾਲ ਪੰਜਾਬ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਇੱਕ ਨਵੀਂ ਲਹਿਰ ਜਿਹੜੀ ਆ ਉਹ ਚਲਾਈਏ। ਹਰ 3 ਮਹੀਨੇ ਬਾਅਦ ਆਉਂਦੇ ਨੇ, ਕਿਸੇ ਵੀ ਤਰੀਕੇ ਨਾਲ ਤੁਸੀਂ ਇਹਨਾਂ ਨਾਲ ਜੁੜਨਾ ਚਾਹੁੰਦੇ ਹੋ, ਟੀਮ ਦੇ ਨਾਲ ਜੁੜਨਾ ਚਾਹੁੰਦੇ ਹੋ, ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਨੀਚੇ ਦਿੱਤੇ ਨੰਬਰਸ ਫਲੈਸ਼ ਕੀਤੇ ਜਾ ਰਹੇ ਨੇ, ਉਹਨਾਂ ਦੇ ਵਿੱਚ ਈਮੇਲਸ, ਵੈਬਸਾਈਟਸ ਨੇ, ਤੁਹਾਡਾ ਕੋਈ ਦੋਸਤ ਮਿੱਤਰ ਕੈਨੇਡਾ ਬੈਠਿਆ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਜ਼ਰੂਰਤ ਹੈ, ਤੁਸੀਂ ਉਸ ਨੰਬਰ ਦੇ ਉੱਪਰ, ਉਸ ਈਮੇਲਸ ਦੇ ਉੱਪਰ, ਵੈਬਸਾਈਟ ਦੇ ਰਾਹੀਂ ਵਟਸਐਪ ਨਾਲ ਜਿਹੜਾ ਕੰਟੈਕਟ ਕਰ ਸਕਦੇ ਹੋ। ਵਟਸਐਪ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ। ਸਾਡਾ ਪ੍ਰੋਗਰਾਮ ਵਿਸ਼ੇਸ਼ ਤੌਰ 'ਤੇ LSC ਦੇ ਸਟੂਡੈਂਟਸ ਲਈ ਸੀਗਾ, ਪੰਜਾਬ ਦੇ ਸਟੂਡੈਂਟਸ ਲਈ ਸੀਗਾ, ਪ੍ਰਵਾਸੀ ਸਟੂਡੈਂਟਸ ਲਈ ਸੀਗਾ, ਜਿਨ੍ਹਾਂ ਨੂੰ ਇਹ ਸੁਨੇਹਾ ਦੇ ਸਕੀਏ ਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਵੀ ਬਣਦੀਆਂ ਨੇ, ਵਿਦੇਸ਼ਾਂ ਦੇ ਵਿੱਚ ਜਾ ਕੇ ਲੋਕ ਨਾਕਾਮਯਾਬ ਵੀ ਹੁੰਦੇ ਨੇ, ਪਰ ਸਾਨੂੰ ਜ਼ਰੂਰਤ ਹੈ ਇੱਕ ਸਹੀ ਰਸਤੇ ਦੇ ਉੱਪਰ ਤੁਰਨ ਦੀ। ਪ੍ਰੋਗਰਾਮ ਇੱਥੇ ਖਤਮ ਕਰ ਰਿਹਾ, ਧੰਨਵਾਦ, ਸਤਿ ਸ਼੍ਰੀ ਅਕਾਲ। ਸੋ ਇਹ ਸੀ ਜੀ ਸੁਖੀ ਬਾਠ ਜੀ ਨਾਲ ਜਿਹੜੀ ਗੱਲਬਾਤ ਹੋਈ। ਸੋ ਬੱਚਿਆਂ ਨੂੰ ਉਮੀਦ ਕਰਦੇ ਹਾਂ ਇਹਦੇ ਵਿੱਚੋਂ ਕਾਫ਼ੀ ਲਾਭ ਹੋਏਗਾ, ਜਾਂ ਪੇਰੈਂਟਸ ਨੂੰ ਵੀ ਕਾਫ਼ੀ ਕੁਝ ਸਿੱਖਣ ਨੂੰ ਮਿਲੇਗਾ ਵੀ ਬੱਚੇ ਐਕਚੁਅਲ ਪ੍ਰੋਬਲਮਸ ਕੀ ਫੇਸ ਕਰਦੇ ਨੇ ਉੱਥੇ। ਸੋ ਅਲੱਗ ਅਲੱਗ ਸਮੇਂ 'ਤੇ ਲੈਂਗੁਏਜ ਸਕੂਲ ਆਫ ਇੰਗਲਿਸ਼ ਤੁਹਾਡੇ ਲਈ ਇਹ ਚੀਜ਼ਾਂ ਲੈ ਕੇ ਆਉਂਦਾ ਰਹਿੰਦਾ, ਤਾਂ ਕਿ ਤੁਹਾਨੂੰ ਅਵੇਅਰ ਕੀਤਾ ਜਾ ਸਕੇ। ਪੋਲਿਸੀਜ਼ ਆ ਉਹਨਾਂ ਦੀ ਵੀ ਬੱਚੇ ਨੂੰ ਪ੍ਰੋਪਰਲੀ ਅਵੇਅਰ ਕਰਕੇ ਕੈਰੀਅਰ ਕਾਉਂਸਲਿੰਗ ਦੇ ਕੇ ਇੱਥੋਂ ਭੇਜਿਆ ਜਾ
ਉਹਨਾਂ ਦੇ ਇੰਡੀਆ ਮੈਨੇਜਰ ਨੂੰ ਲੈ ਕੇ ਤੁਹਾਡੇ ਅੱਗੇ ਆਏ, ਉਹਨਾਂ ਦੇ ਇੰਟਰਨੈਸ਼ਨਲ ਰਿਕਰੂਟਰ ਨੂੰ ਲੈ ਕੇ ਵੀ ਤੁਹਾਡੇ ਅੱਗੇ 18 ਤਰੀਕ ਨੂੰ ਆ ਰਹੇ ਨੇ। ਕੋਈ ਵੀ ਸਰਵਿਸ ਲੈਣਾ ਚਾਹੁੰਦੇ ਹੋ USA ਬਾਰੇ, ਲੈਂਗੁਏਜ ਸਕੂਲ ਆਫ ਇੰਗਲਿਸ਼ ਨਾਲ ਰਾਬਤਾ ਕਾਇਮ ਕਰਨਾ ਹੈ ਤਾਂ ਨੰਬਰ 'ਤੇ ਕਾਲ ਕਰਕੇ ਜਾਂ ਅਪੁਆਇੰਟਮੈਂਟ ਲੈ ਕੇ ਮਿਲਿਆ ਜਾ ਸਕਦਾ। ਸ਼ੋਅ ਦਾ ਸਮਾਂ ਨਹੀਂ ਅਲਾਓ ਕਰ ਰਿਹਾ, ਬਟ ਸੋਨੀਆ ਜੀ, ਪ੍ਰਿਯੰਕਾ ਜੀ, ਅੱਜ ਸ਼ੋਅ ਦੇ ਵਿੱਚ ਆਉਣ ਦੀ ਬਹੁਤ ਬਹੁਤ ਧੰਨਵਾਦ। ਥੈਂਕ ਯੂ ਸੋ ਮਚ। ਥੈਂਕ ਯੂ। ਧੰਨਵਾਦ ਸਾਰੇ ਦਰਸ਼ਕਾਂ ਦਾ, ਟੈਕਨੀਕਲ ਟੀਮ ਦਾ। ਸ਼ੋਅ ਨੂੰ ਇੱਥੇ ਖਤਮ ਕਰਦੇ ਹਾਂ। ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।